जोड़ जो जोड़ो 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 वाहिगुरु जी। दंडौत वंदन अनकवार सर्वकला समर्थ गुरु ग्रंथ साहिब पिताजी सर्वकला समर्थ डोलन ते रखो प्रभु नानक दे कर वक्त नानक दे कर वक्त काम क्रोध अर लोभ मोह बिनस जाए अहमेव नानक प्रभु शरणागति कर प्रसाद गुरुदेव नानक प्रभु शरणागति कर प्रसाद गुरुदेव अगम अगोचर सच साहेब मेरा नानक बोलै बुलाया तेरा नानक बोलै बुलाया तेरा वाहिगुरु जी का खालसा वाहिगुरु जी की गज वज के आखो जी वाहिगुरु जी का खालसा वाहिगुरु जी की। बीबियां बचियां ने गुरबाणी का अलाही कीर्तन किया है। अगे आना जो आ जाओ तो शब्द पढ़िया कि शब्द पढ़ रहे हो साजनड़ा मेरा साजनड़ा निकट खलोएड़ा मेरा साजनड़ा। लोको जिन्हां नूं रब नूं बना के रब ते लोकी पूजदे ने ना वो पता नहीं कित्थे है ते मैं कित्थे हाँ। आखो वाहिगुरु जिन्हों लोकी रब बना के पूजदे ने वो कित्थे रहिंदा है ते मैं विष्णु गार्डन रहिंदा मैनू नहीं पता वो कित्थे आ मगर मेरा बाबा साजनड़ा
मेरा साजन जड़ा जड़ा मेरा सज्जन आ जिस पास बैठे हाँ सो ही है जिदे कोल बैठे ओ ही आ अख वाहेगुरु ये दूर नहीं गुर मेरे संग वाहद एक सिख कौम आ जिहड़ी कह सकदी मेरा गुरु मेरे कोल है मेरा गुरु मेरे महसूस करो जो तुसी वाहिगुरु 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 करोगे तो तुहानू महसूस होगा जिको मेरे सिर ते कोई हाथ फेर रहा तो उहदे हाथ फेरन नाल मैं ठंडी ठार हुंदी जा रही हाँ भजदा मन टेक रहा है अख वाहिगुरु समर्थ गुरु जो सिर ते हाथ रख देंदा है मेरा ही तो है। कोई ब्रह्मा नूं पूजदा है ब्रह्मा नूं मानदा है मगर ये पता नहीं भी ब्रह्मा कित्थे है पकड़ रहे हो ब्रह्मा। कोई शिव नूं मानदा है मगर पता नहीं शिव विष्णु दा किसे नूं नहीं पता विष्णु कित्थे है। मैं जिन्हों मानदा वो मेरे सामने इहदे तों अगे नहीं मैं किसे नूं मानदा। अख वाहिगुरु आदि अंत एक है अवतार सोई गुरु जिन्हों मैं मानता हूँ सामने तो कुछ समझे अजय कुछ समझ पई गाया बतावो कीर्तन किया जे कुछ पता है। निकट खोलो एड़ा मेरा साजन एड़ा अगे जाके क्या मिलता क्यों नहीं अख वाहेगुरु कहती है जीव आत्मा माया मद माता किसी नूं आउंदी बाणी अगे माया माया दा नशा चढ़िया है जीव आत्मा नूं ते रब बारे भी चंगियां गल्लां करन दी जगह ते होछियां जीयां गल्लां करदी बड़े लक्की करदे दे। भैन जी मेरा पर्दा हिलिया मैनूं इस तरह लगा कोई आ गया है। कोई कहिंदा मैनूं रब इत्थे दिसदा कोई कहिंदा इत्थे दिसदा कोई कहिंदा किते दिसदा ये होछियां गल्लां ने मकसद विच की आ माया भी नवी तो नवी गल सुनाऊंगा तो की आऊगी माया आऊ माया मद माता होछी बाता मिलन ना जाई जिन्हां नूं आउंदा तुसीं ते बोलो मिलन ना जाई भरम भरम जिहड़ा एक शब्द है वह धड़ा बन के अगे खलोता है नहीं पता लग धड़ा नहीं समझते ये मेरे धड़े का बंदा ये मेरे धड़े का इत्थे गुरुद्वारे वाले नूं पुछ लो अकाली दल नूं पुछ लो ये बादल धड़ा है परमजीत सरने का धड़ा है धड़े पुछ लो उत्थों उन्हां नूं चंगी तरह रिपीट ने आखो वाहिगुरु माया मद माता होछी बाता मिलन ना जाई भरम धड़ा भरम विच धड़ा बन के खलोता है मेरा मिलाप नहीं होण दिंदा भरम विच धड़ा बन के खलोता है। कहो नानक गुर बिन नहीं सूझे जिन्ना चिर गुरु कोल नहीं जांदा भरम दूर नहीं हुंदा। अख वाहेगुरु भरम के पढ़ दे उच्ची बोलो भरम के पढ़ दे वो जिहड़ा भरम दा विच पढ़दा सी वो पढ़दा कौन खोल के आखे भी आ वेख तू तो उहदे लागे लागे बैठे हो नहीं। कहो नानक गुर बिन नहीं सूझे गुरु तो बिना नहीं पता लगना हर साजन सब के लागे तो है। जिन्ह ने इनू गुरु नहीं ना मनिया वो जिथे मर्जी भज जान भला नहीं हो सकता साक्षत मनना पैना है भी यही मेरा सज्जन आ सज्जन सच्चा कौन हाँ इत्थे टिको इन्हां तों बिना भला नहीं इत्थे टिकना पैना है। तुसीं अपने अंदर एक किला गड्डो भी गुरु ग्रंथ साहिब तों बिना मेरा कोई नहीं कोई देवी कोई देवता कोई पीर कोई पकंबर कोई आउण वाला कोई जाण वाला मेरा गुरु नहीं। पता लग रहा
ਇੱਕੋ ਹੀ ਮੇਰਾ ਗੁਰੂ ਆ ਸਤਿਗੁਰ ਮੇਰਾ ਸਦਾ ਸਦਾ ਨਾਂ ਆਵੇ ਜਿਹੜਾ ਨਾਂ ਕਿਤਿਓਂ ਆਇਆ ਹੈ ਇਹ ਕਿੱਥੋਂ ਆਇਆ ਹੈ ਲੋਕ ਕਹਿੰਦੇ ਧੁਰ ਕੀ ਬਾਣੀ ਆਈ ਆਈ ਫਿਰ ਕਹਿੰਦੇ ਆਪਾਂ ਨੂੰ ਉਹ ਨਾ ਆਵੇ ਨਾ ਜਾਏ ਆਈ ਕਿਤਿਓਂ ਨਹੀਂ ਨਾ ਆਖੋ ਵਾਹਿਗੁਰੂ ਤੁਸੀਂ ਕੀ ਫੋਟੋ ਬਣਾਉਂਦੇ ਵੀ ਧੁਰ ਕੀ ਬਾਣੀ ਦੀ ਦੱਸੋ ਧੁਰ ਉੱਤੋਂ ਬਹੁਤ ਸਾਰੇ ਲੋਕ ਨੇ ਜਿਹੜੇ ਕਹਿੰਦੇ ਉੱਤੋਂ ਆਈ ਉੱਤੋਂ ਕਿੱਥੋਂ ਕੋਈ ਸੋਚਿਆ ਜੇ ਕਦੀ ਉੱਤੋਂ ਕਿੱਥੋਂ ਇੱਥੋਂ ਉੱਠੀ ਇੱਥੋਂ ਉੱਠੀ ਧੁਰ ਤੋਂ ਜਦੋਂ ਕੋਈ ਧੁਰੋਂ ਗੱਲ ਕਰਦਾ ਹੈ ਨਾ ਉਹਨੂੰ ਕਹਿੰਦੇ ਧੁਰ ਕੀ ਬਾਣੀ ਕਬੀਰ ਸਾਹਿਬ ਧੁਰੋਂ ਬੋਲਿਆ ਇੱਥੋਂ ਇੱਥੋਂ ਬੋਲਣ ਵਾਲੇ ਮੂੰਹ ਤੋਂ ਬੋਲਣ ਵਾਲੇ ਜ਼ਰੂਰੀ ਨਹੀਂ ਉਹ ਅੰਦਰੋਂ ਬੋਲਣ ਡਏ ਹੁਣ ਨਹੀਂ ਅਜੇ ਵੀ ਪਕੜ 'ਚ ਨਹੀਂ ਆਈ ਵੈਸੇ ਨਾ ਕਿਉਂ ਧੁਰੋਂ ਬੋਲਣਾ ਆ ਜਿਹੜੀ ਬੀਬੀ ਮਰ ਗਈ ਆ ਹੁਣ ਗਾਉਂਦੀ ਸੀ ਪਤਾ ਨਹੀਂ ਬੰਬੇ ਰਹਿੰਦੀ ਸੀ ਜਿਹੜੀ ਗੀਤ ਗੂਤ ਗਾਉਂਦੀ ਸੀ ਜਿਹਦਾ ਨਾਮ ਲੋਕਾਂ ਸੁਣਿਆ ਹੁਣ ਮਰ ਗਈ ਥੋੜ੍ਹੇ ਦਿਨ ਪਹਿਲੋਂ ਆਖੋ ਵਾਹਿਗੁਰੂ ਉਹ ਬੀਬੀ ਨੂੰ ਇੱਕ ਮਹਾਤਮਾ ਨੇ ਪੁੱਛਿਆ ਵੀ ਤੇਰੀ ਆਵਾਜ਼ ਇੰਨੀ ਆ ਉਹਦਾ ਬਲ ਕੀ ਆ ਰਾਜ ਕੀ ਆ ਵੀ ਇੰਨੀ ਤੇਰੀ ਸੋਹਣੀ ਆਵਾਜ਼ ਆ ਉਹ ਲੱਗੀ ਉੱਤੋਂ ਉੱਤੋਂ ਗੱਲਾਂ ਕਰਨ ਮਹਾਤਮਾ ਜੁੜਿਆ ਸੀ ਕਹਿੰਦਾ ਧੁਰੋਂ ਬੋਲ ਵੀ ਤੇਰੀ ਆਵਾਜ਼ ਦਾ ਰਾਜ ਕੀ ਹੈ ਫਿਰ ਉਹਨੇ ਦੱਸਿਆ ਉਹ ਮੇਰਾ ਵਿਸ਼ਾ ਨਹੀਂ ਗੱਲ ਆ ਧੁਰੋਂ ਬੋਲਣ ਦੀ ਤੁਸੀਂ ਜਪਜੀ ਸਾਹਿਬ ਪੜ੍ਹਦੇ ਹੋ ਇੱਥੋਂ ਇੱਥੋਂ ਜਿੱਦਣ ਕਦੀ ਧੁਰੋਂ ਜਪਜੀ ਸਾਹਿਬ ਪੜ੍ਹਿਆ ਗਿਆ ਤੁਹਾਡੇ ਕੋਲੋਂ 11 ਜਪਜੀ ਸਾਹਿਬ ਨਹੀਂ ਪੜ੍ਹੇ ਜਾਣੇ ਜਿਹੜੇ ਤੁਸੀਂ ਪੈਂਦੇ ਹੋ ਨਾ ਮੈਂ 11 ਪੜ੍ਹਦੀ ਹਾਂ ਮੈਂ 15 ਪੜ੍ਹਦੀ ਹਾਂ ਮੈਂ 20 ਪੜ੍ਹਦੀ ਹਾਂ ਮੈਂ 21 ਪੜ੍ਹਦੀ ਹਾਂ ਇਹ ਸਾਰਾ ਕੁਛ ਨਹੀਂ ਫਿਰ ਹੋਣਾ ਇਹ ਕੁਝ ਨਹੀਂ ਹੋਣਾ ਵੀ ਤੁਸੀਂ 11 ਪੜ੍ਹ ਦਿਓ ਧੁਰੋਂ ਤਾਂ ਇੱਕੋ ਹੀ ਪੜ੍ਹਿਆ ਜਾਣਾ ਅੱਖ ਵਾਹਿਗੁਰੂ ਅਤੇ ਜਿਹੜੇ ਜਿਹੜੇ ਧੁਰੋਂ ਲੋਕ ਪੜ੍ਹਦੇ ਨਹੀਂ ਉਹ ਸਮਝ ਲਓ ਧੁਰ ਨਾਲੋਂ ਵਿਛੜੇ ਆ ਆ ਬੜਾ ਸੋਹਣਾ ਵਿਸ਼ਾ ਤੁਰ ਪਿਆ ਹੀ ਧਿਆਨ ਨਾਲ ਸੁਣੋ ਧੁਰ ਨਾਲੋਂ ਧੁਰੋਂ ਵਿਛੁੰਨੇ ਧੁਰੋਂ ਵਿਛੁੰਨੇ ਜਿਹੜੇ ਇੱਥੋਂ ਟੁੱਟੇ ਨੇ ਨਾ ਉਹ ਬਾਣੀ ਵੀ ਪੜ੍ਹਦੇ ਮਗਰ ਰੋਂਦੇ ਨਹੀਂ ਪਤਾ ਲੱਗਾ ਬਾਣੀ ਪੜ੍ਹਦੇ ਨੇ ਤਾਂ ਹੀ ਰੁਣੇ ਇਸ ਪਦ ਦਾ ਪਤਾ ਲੱਗੂਗਾ ਤਾਂ ਹੀ ਧਾਵਾਂ ਮਾਰ ਮਾਰ ਕੇ ਰੋਂਦੇ ਲੋਕ ਬਾਣੀ ਵੀ ਪੜ੍ਹਦੇ ਕਹਿੰਦੇ ਭਾਅ ਜੀ ਕੀ ਕਰੀਏ ਅਸੀਂ ਵੀ ਬਾਣੀ ਪੜ੍ਹਦੇ ਸਾਡੇ ਘਰੋਂ ਦੁੱਖ ਤਾਂ ਨਿਕਲਦੇ ਹੀ ਨਹੀਂ ਤੁਸੀਂ ਭਾਈ ਇੱਥੋਂ ਇੱਥੋਂ ਪੜ੍ਹਦੇ ਹੋ ਜਿਹੜੇ ਧੁਰੋਂ ਬਾਣੀ ਪੜ੍ਹਨ ਵਾਲੇ ਗੁਰ ਕੇ ਸਿੱਖ ਹੈ ਨਾ ਧੁਰ ਕੀ ਬਾਣੀ ਆਈ ਤਿੰਨ ਸਗਲੀ ਉਹਨਾਂ ਦੇ ਘਰ 'ਚ ਕੋਈ ਚਿੰਤਾ ਨਹੀਂ ਰਹਿੰਦੀ ਜਿਹੜੇ ਲੋਕ ਧੁਰੋਂ ਬਾਣੀ ਪੜ੍ਹਦੇ ਧੁਰੋਂ ਆਖੋ ਵਾਹਿਗੁਰੂ ਧੁਰੋਂ ਵਿਛੁੰਨੇ ਜਿਹੜੇ ਉੱਥੋਂ ਵਿਛੜੇ ਨੇ ਤਾਂ ਹੀ ਰੁਣੇ ਨਹੀਂ ਪਤਾ ਲੱਗਾ ਜੀ ਧਾਵਾਂ ਪਿੱਛੇ ਚੱਲ ਜਾਓ ਪਿੱਛੇ ਚੱਲ ਜਾਓ ਧਾਵਾਂ ਮਾਰ ਮਾਰ ਕੇ ਰੋਂਦੇ ਨੇ ਉਹ ਲੋਕ ਜਿਨ੍ਹਾਂ ਦੀ ਇੱਥੋਂ ਆਵਾਜ਼ ਨਹੀਂ ਉੱਠੀ ਜਿਨ੍ਹਾਂ ਨੇ ਇੱਥੋਂ ਇੱਕ ਜਪਜੀ ਸਾਹਿਬ ਪੜ੍ਹ ਲਿਆ ਆਖੋ ਵਾਹਿਗੁਰੂ ਕੀਤਾ ਪਸਾਓ ਤਿਸਤੇ ਹੋਏ ਕੁਦਰਤ ਕਵਣ ਕਹਾ ਵਿਚਾਰ ਵਾਰਿਆ ਨਾ ਜਾਵਾਂ ਤੂੰ ਸਦਾ ਸਲਾਮਤ ਨਿਰੰਗ ਇੱਕ ਵਾਰ ਜਿਹਨਾਂ ਧੁਰੋਂ ਕਹਿਤਾ ਨਾ ਇੰਨਾ ਬਲ ਮਿਲ ਗਿਆ ਇੰਨੀ ਸ਼ਕਤੀ ਮਿਲ ਗਈ ਸਭ ਦੁੱਖ ਦਲਿੱਦਰ ਦੁੱਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਇਹ ਸਾਰਿਆਂ ਦੇ ਉੱਤੇ ਕਾਂਟਾ ਮਿਲ ਗਿਆ ਇਹ ਇੱਧਰ ਤੁਹਾਡਾ ਜਾਣਾ ਕਈ ਰਸਤੇ ਹੁੰਦੇ ਜਿਸ 'ਤੇ ਲਿਖਿਆ ਹੁੰਦਾ ਇੱਧਰ ਨੂੰ ਜਾਣਾ ਵਿਵਰਜਿਤ ਆ ਜਿੰਨੇ ਦੁੱਖ ਨੇ ਜਿੰਨੇ ਤਕਲੀਫ ਆ ਜਿੰਨੀਆਂ ਬਿਮਾਰੀਆਂ ਜਿੰਨੀਆਂ ਪ੍ਰੋਬਲਮਾਂ ਨੇ ਇਹਨਾਂ ਨੂੰ ਸਿੱਖ ਦੇ ਘਰ ਵੱਲ ਇਤਰਾਂ ਲਿਖ ਕੇ ਲਾਇਆ ਵੀ ਇਸ ਘਰ ਵੱਲ ਨੂੰ ਜਾਣਾ ਤੇਰਾ ਵਿਵਰਜਿਤ ਆ ਕਿਹਨਾਂ ਨੂੰ ਦੁੱਖਾਂ ਨੂੰ ਰੋਗਾਂ ਨੂੰ ਪਰੇਸ਼ਾਨੀਆਂ ਨੂੰ ਅੱਗੇ ਬੋਰਡ ਲੱਗਾ ਵੀ ਇਸ ਘਰ 'ਚ ਨਹੀਂ ਤੁਸੀਂ ਜਾ ਸਕਦੇ ਕਿਉਂ ਇੱਥੇ ਵਿਵਰਜਿਤ ਆ ਇੱਥੇ ਕੋਈ ਅੰਮ੍ਰਿਤ ਵੇਲੇ ਉੱਠਿਆ ਹੈ ਇੱਥੇ ਕਿਸੇ ਨੇ ਇਸ਼ਨਾਨ ਕੀਤਾ ਹੈ ਇੱਥੋਂ ਦੀ ਵੇਵਸ ਤੁਹਾਨੂੰ ਵੰਡ ਨਹੀਂ ਦਊਗੀ ਅੰਦਰ ਇੱਧਰ ਜਾਇਓ ਵੀ ਨਾ ਜਿਨ ਨਰ ਨਾਮ ਤੁਹਾਰੋ ਕਹਾ ਦਰਦ ਦੁਸ਼ਟ ਬਿਮਾਰੀਆਂ ਪ੍ਰੋਬਲਮਾਂ ਉਸ ਘਰ ਤੋਂ ਦੂਰ ਭੱਜ ਗਈਆਂ ਜਿੱਥੇ ਗੁਰੂ ਕਹਿ ਸਿੱਖਾ ਕੋਈ ਬਾਣੀ ਪੜ੍ਹਦਾ ਮਗਰ ਪੜ੍ਹੇ ਧੁਰੋਂ ਵਪਾਰੀ ਬਾਬੇ ਵੀ ਬਣੇ ਨੇ ਵਪਾਰੀ ਮੇਰੇ ਵਰਗੇ ਗਿਆਨੀ ਵੀ ਬਣੇ ਭੈਣ ਜੀ ਤੁਸੀਂ 11 ਵਾਰ ਜਪਜੀ ਸਾਹਿਬ ਪੜ੍ਹਿਆ ਕਰੋ
मैं कहना जे इतों इतों पढ़ना जे तो 11 करोड़ बार पढ़ लो कोई फर्क नहीं पैना। धुरों एक बार पढ़ो तेन सगली चिंत वाहिगुरु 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 वाहिगुरु। ਧੁਰੋਂ ਬੋਲੋ ਧੁਰੋਂ ਗੁਰੂ ਗੁਰੂ ਤਗੜੇ ਹੋ ਤਗੜੇ ਰੀੜ ਦੀ ਹੱਡੀ ਸਿੱਧੀ ਕਰੋ ਪੱਟਾਂ ਦੇ ਹੱਥ ਰੱਖੋ ਗੋਡਿਆਂ ਤੇ ਸਤਨਾਮ ਸ੍ਰੀ ਵਾਹਿਗੁਰੂ। ਇੱਕ ਬੇਨਤੀ ਮੈਨੂੰ ਥੋੜ੍ਹੇ ਥੋੜ੍ਹੇ ਐਨ ਹੋ, ਹੋਰ ਸੰਗਤ ਜਿਹੜੀ ਆਉਂਦੀ ਬੈਰੀ ਐਨ ਥੋੜ੍ਹੇ ਥੋੜ੍ਹੇ ਹੋ ਜਾਓ ਭੈਣਾ ਬੱਚਿਓ, ਹੋ ਜਾਓ ਮੇਰੀ ਧੀਆਂ, ਐਨ ਹੋ ਜਾਓ ਥੋੜ੍ਹੇ ਥੋੜ੍ਹੇ ਆਓ ਨਾ। ਤੁਸੀਂ ਨਹੀਂ ਮੰਨਿਆ ਬੇਟਾ, ਹੋ ਪੁੱਤ ਹੋ ਸਾਰੇ ਆ, ਤੂੰ ਵੀ ਗੁੜੀਆ ਇੱਧਰ ਹੋ, ਐਨ ਐਨ ਆਹ ਵੇਖੋ ਖਾਲੀ ਜਗ੍ਹਾ ਸਾਰੀ ਪਈ, ਥੋੜ੍ਹੀ ਥੋੜ੍ਹੀ ਕਰ ਲਓ, ਹੋ ਜਾਓ ਬੇਟਾ ਐਨ ਹੋ ਜਾਓ, ਐਨ ਹੋ ਜਾਓ, ਹੋ ਜਾਓ। एक बार जिन तुम्हें सम्भारा मिंज याद किया, एक बार जिन्हें तेनू मगर किया तुरों, किया तुरों, एक बार ही क्या वाहेगुरु वाहेगुरु बस वाहेगुरु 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 ਵਾਹਿਗੁਰੂ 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 ਵਾਹਿਗੁਰੂ। ਹਰ ਸਾਜਨ ਸਭ ਕੇ ਲਾਗੀ ਤਾਂ ਹੈ, ਫਿਰ ਪੁੱਛਿਆ ਕਿਸੇ ਨੇ ਹੈਗਾ ਹੈ, ਕੀ ਪੁੱਛਿਆ ਹੈਗਾ ਹੈ, ਉਹਨੇ ਕਿਹਾ ਹੈ ਤਾਂ ਸਹੀ, ਬੜਾ ਸੋਹਣਾ ਸ਼ਬਦ ਹੈ ਤਾਂ ਸਹੀ, ਸਹੀ ਦਾ ਮਤਲਬ ਠੀਕ ਨਹੀਂ, ਹੈ ਤਾਂ ਸਹੀ, ਜਿਸ ਤਰ੍ਹਾਂ ਆਪਾਂ ਕਹਿੰਦੇ ਵੀ ਇਹ ਚੀਜ਼ ਹੈਗੀ ਤਾਂ ਹੈ ਤਾਂ ਸਹੀ, ਰੱਬ ਹੈਗਾ ਤਾਂ ਹੈ, ਲੱਖੇ ਜੋ ਕੋਈ, ਲੱਖੇ ਮੀਨ ਹੁੰਦਾ ਜਾਣਨਾ, ਲੱਖਣਾ ਬਣੇ ਉੱਚੀ ਬੋਲੋ। ਕਈ ਵਾਰ ਕਈ ਸ਼ਬਦ ਨੇ ਜਿਹਨਾਂ ਨੂੰ ਆਪਾਂ ਆ ਜਾ ਇੱਥੇ ਦਾ ਹੋਰ ਹੀ ਸਮਝਦੇ ਰਹਿੰਦੇ ਹਾਂ। ਲੱਖਣ ਨੂੰ ਤੇਰਾ ਅੰਤ ਨਾ ਜਾਈ ਲਖਿਆ, ਬੋਲੋ ਭਲਾ ਵੀ ਤੇਰੇ ਅੰਤ ਨੂੰ ਕੋਈ ਜਾਣ ਨਹੀਂ ਸਕਦਾ। ਇੱਥੇ ਵੀ ਸ਼ਬਦ ਪਤਾ ਕੀ ਲਿਖੇ ਹੈ ਤਾਂ ਸਹੀ, ਉਹ ਬੰਦਿਆ ਹੈਗਾ ਤਾਂ ਹੈ, ਉਹ ਰੱਬ
लखे जो कोई जे कोई जाने ते टिक गए हो तुसी हुण सुणियो ध्यान पता लग गया है तो सही जेको आप कहिए है गलत है इतने मेरी सरकार कहिंदी तुसी रब रब करदे हो रब कित्थे है रब कित्थे रब है ते सही लखे जो कोई कोई जाने भी ते सही तुसी ते ओ जान लिया जिहड़ा तुहानू बाबिआं कहा अख वाहिगुरू इत्थे दिल्ली दे विच इक निरंकारी डेरा है वह कहिंदे आ जगह जिहड़ी खाली है रब आ कोई नहीं पुत्तो कोई नहीं सैट हो जाओ वाहिगुरू बोलो आखो वाहिगुरू की कहिंदे आ जिहड़ी खाली जगह है ना ये रब आ वह कहिंदा प्रभ तुदों खाली कोई नहीं ये आंदे तू ही खाली है वेखो किड्डी दुनिया नू बुद्धू बनाया अख वाहिगुरू है तो सही जे किसी ने फड़ो ताडे चो भागां वाले है मतलब है लखे जो कोई जाने भी कुछ तो सही केंदे की नहीं जानिया केंदे जस ओ है जस जस मैंने जिथे जस ओ है तस लखे ना कोई नहीं पता लगता जिथे ओ आ उत्थे कोई जानदा नहीं अख वाहिगुरू ज्यों कसतूरी मिर्ग ना जाने बोलो ज्यों कसतूरी हरंदी इथों नाभी दे विच्चों सारी सुगंधी उठदी वह बेचारा सोचता बाहरों आ रही वह मूँह चुक के कदी ऐनू भज गया कदी विष्णु गार्डन भज गया कदी ख्याले भज गया कदी पंजाबी बाग भज गया खुशबू कितों आ रही बस इन्नी कहानी जिन्हों पता लगा खुशबू तुरत तुरतों तुर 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 इतों आ रही इतों ना जान के बेचारा उधर नू भज गया उधर नू भज गया उधर नू भज गया ज्यों कस्तूरी मिर्ग ना जाने परम दा परम पलाया अमृत ताज बिख संगरे बोलो हाँ अमृत दे अंदर ही सी उतो छड के ते बार व्यापारियों को तुहाडे मैं उतो तुर के आया किन्ने बने ने डेरे किन्ने लोकी बैठे रब दसन वाले ये साडियां करतूतां ने बनाए जे सरीक बूहे दे अगे घर उदन पाउंदे जिदन घर वाला सुता होवे नहीं ते नीह रखदे आई आखो वाहिगुरू नी रौला पाउंदा है घर वाला जे जागदा होवे भी आ किथे चले गई हाजर हो तीए मेरी बच्ची कीर्तन करके हटे हो पुत शरीर दा भांडा इत्थे रख के आप बार चलदी है ना ते टूटी चलती रही भांडा खाली रह जाता सुरत भांडा है सुरत सोच कर सुरत भांडा है ते जे सुरत इत्थे ना रही ते टूटी ते चलन दी खाली चल जाओगे उदासे मूँह आए हो उदासे चल जाओगे कितने थोड़ा जा चिर अपने आप नूं टकाओ मेरा बाबा तुहानू नानक नजरी नजर ने हाल करे मेरी इच्छा है तुसीं बाबे नानक दे परिवार जे आ सारा परिवार गुरु का परिवार आ आख वाहगुरु सुखी बसे मोरो परिवार आ सेवक सिख सब है ये सारा गुरु का परिवार आ खाली क्यों रहे ने की आखिया सी घर कित्थे बनदा कोई बगाना सरीके वाला आण के घर कित्थे पाउंदा दसो जी जिथे घर वाले जगह भी साड़ी होवे नीयां भी कोई रख दे नीयां ही ना रखे महल ओ सार लै कदी मैं इत्थे वेख्या सी एक निके जे तंबू चो डेरा हुंदा सी अज किन्ना सुंदर उहनां नूं मकान जिन्हां ने बना के देता वा लो सिखां दे कर्म दे विच तुसी अधर्म दा प्रचार करो कर्म विच दसो लोकां नूं ऐ नहीं ऐ हुंदा मैं आप जी नूं कहा जस ओ है तस लखे ना कोई रब किथे आ जे कोई हिरन दी धुनी दे विचों खुशबू उड़दी रब भी तेरे तुर धुनी दे विच छुपिया पिया है कढ ते सही वाहिगुरू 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 वाहिगुरू।
ਇੱਥੋਂ ਹੀ ਨਿਕਲਣਾ ਹੈ, ਇੱਥੋਂ ਹੀ ਪ੍ਰਗਟ ਹੋ ਜਾਣਾ ਹੈ। ਰੱਬ ਕਦੀ ਬਾਹਰੋਂ ਨਹੀਂ ਮਿਲਿਆ। ਬਾਹਰ ਟੋਲੇ ਸੋ ਭਰਮ ਭੁਲਾਈ, ਸਾਰੇ ਬੋਲੋ ਲਾਈਨ 'ਚ ਲੱਗੇ, ਤੁਸੀਂ ਬੋਲੋ ਵਾਹਿਗੁਰੂ। ਸਤਨਾਮ ਸ੍ਰੀ ਵਾਹਿ ਕਹੋ ਨਾਨਕ ਗੁਰ ਬਿਨ ਨਹੀਂ ਸੂਝੇ। ਗੁਰੂ ਤੋਂ ਬਿਨਾਂ ਪਤਾ ਹੀ ਨਹੀਂ ਲੱਗਣਾ। ਹਰ ਸਾਧਨ ਸਭ ਕੇ ਕੋਲ ਹੀ ਖਲੋਤਾ ਸੀ, ਗੁਰੂ ਨਹੀਂ ਮਿਲਿਆ, ਜੰਗਲਾਂ ਨੂੰ ਭੱਜ ਗਿਆ, ਜੰਗਲਾਂ ਨੂੰ ਭੱਜ ਗਿਆ, ਡੇਰਿਆਂ ਨੂੰ ਭੱਜ ਗਿਆ। ਸੱਚਮੁੱਚੀ ਜਿਸ ਸਿੱਖ ਨੂੰ ਗੁਰੂ ਦੀ ਮੱਤ ਮਿਲੀ ਹੈ ਨਾ, ਉਹ ਕਿਤੇ ਨਹੀਂ ਭੱਜਦਾ। ਜਿਸ ਸਿੱਖ ਨੂੰ ਬੋਲੋ ਗੁਰੂ ਦੀ, ਉਹ ਕਿਤੇ ਨਹੀਂ ਜਾਂਦਾ। ਉਹ ਕਹਿੰਦਾ ਇਹ ਵੀ ਤਾਂ ਹੈ, ਹਜ਼ੂਰ ਸਾਹਿਬ ਦੀ ਧਰਤੀ 'ਤੇ ਕੀ ਕਹਿ ਕੇ ਗਿਆ ਸੀ ਮੇਰਾ ਪ੍ਰੀਤਮ ਪਿਆਰਾ, ਮੈਂ ਤੁਹਾਨੂੰ ਕਿਹਦੇ ਲੜ ਲਾ ਕੇ ਚੱਲਿਆ? ਉੱਚੀ ਉੱਚੀ ਬੋਲੋ। ਅਤੇ ਫਿਰ ਉਹ ਗੱਲ ਭੁੱਲ ਗਈ, ਤੁਸੀਂ ਜੋ ਤਿੰਨ ਤਿੰਨ ਪੈਸੇ ਦੇ ਢਿੱਡਾਂ ਵਾਲੇ ਮਹਾਂਪੁਰਸ਼ ਚੁੱਕੀ ਫਿਰਦੇ ਹੋ, ਸਾਡਾ ਬਾਬਾ ਆਹ ਵਾ, ਸਾਡਾ ਬਾਬਾ ਆਹ ਵਾ, ਸਾਡੇ ਮਹਾਂਪੁਰਸ਼ ਆ ਕਹਿੰਦੇ, ਸਾਡੇ ਮਹਾਂਪੁਰਸ਼, ਸਾਡੇ ਤੁਹਾਡੇ ਦੀ ਕਹਾਣੀ ਕਦੋਂ ਸ਼ੁਰੂ ਹੋ ਗਈ? ਤੁਸੀਂ ਇਹ ਕਿਉਂ ਨਹੀਂ ਕਹਿੰਦੇ ਗੁਰਪੂਰਾ ਮੇਰਾ ਗੁਰਪੂਰਾ? ਬੋਲੋ ਗੁਰਪੂਰਾ ਮੇਰਾ। ਇੱਥੇ ਕੋਈ ਸਾਡੇ ਤੁਹਾਡੇ ਦੀ ਕਹਾਣੀ ਨਹੀਂ ਆਈ। ਇੱਥੇ ਬੜੇ ਫਿਕਰ ਨਾਲ ਕੋਈ ਕਹਿ ਰਹੀ ਆ ਗੁਰਪੂਰਾ ਮੇਰਾ, ਗੁਰਪੂਰਾ ਭੇਟਿਓ ਮਨੇ ਪਿਆ, ਮੇਰੀ ਸੁਰਤ ਵਿੱਚ ਹੋਣਾ, ਕੋਈ ਨਾ ਪਹੁੰਚਣਾ ਹਾਰਾ ਦੂਜਾ। ਜਿੱਥੇ ਮੈਂ ਸੁਰਤ ਵਿੱਚ ਟਿਕਾ ਲਿਆ ਹੈ ਨਾ ਉਹਨੂੰ, ਗੁਰੂ ਆਪਣੇ ਨੂੰ ਨਹੀਂ ਪਤਾ ਲੱਗ। ਜਿੱਥੇ ਮੈਂ ਸੁਰਤ ਵਿੱਚ ਆਪਣੇ ਗੁਰੂ ਨੂੰ ਜਗ੍ਹਾ ਦੇ ਦਿੱਤੀ ਹੈ, ਕਿਹਨੂੰ? ਗੁਰੂ ਗ੍ਰੰਥ ਸਾਹਿਬ ਜੀ ਨੂੰ। ਹੁਣ ਉਸ ਜਗ੍ਹਾ 'ਤੇ ਕੋਈ ਨਾ ਪਹੁੰਚਣਾ ਹਾਰਾ ਦੂਜਾ। ਜੇ ਕੋ ਕਹੇ ਐਰਾ ਵਗੈਰਾ ਵੀ ਪੰਜਾਬੀ ਵਾਲ ਵਾ ਬਾਬਾ ਵੀ ਮੇਰਾ ਏ ਫਲਾਣਾ, ਨਾ ਨਾ, ਮੇਰੇ ਲਈ ਇੱਕੋ ਹੀ ਜਗ੍ਹਾ ਹੈ, ਮੇਰੇ ਲਈ। ਸੋਚੀ ਪੈ ਗਈ ਕਦੇ ਪੰਜਾਬੀ ਵਾਗ ਤਾਂ ਨਹੀਂ ਜਾਂਦੀ? ਨਾ, ਮੇਰੇ ਲਈ ਜਿਹੜਾ ਮੇਰਾ ਸ਼ਬਦ ਹੈ ਨਾ, ਤੂੰ ਮੇਰਾ ਪਿਤਾ, ਬਸ ਤੂੰ, ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ। ਇੰਨੀ ਸਮਰਪਿਤ ਹੋ ਗਈ, ਕਹਿੰਦੀ ਮਾਂ ਵੀ ਤੂੰ ਹੈ ਅਤੇ ਪਿਓ ਵੀ ਤੂੰ ਹੈ, ਤੂੰ ਮੇਰਾ ਬੰਧਪ, ਤੂੰ ਮੇਰਾ ਰਾਖਾ ਸਭਨੀ ਥਾਏ। ਹੁਣ ਤੀਸਰਾ ਕਿੱਥੋਂ ਆ ਗਿਆ? ਜਿਹੜੇ ਸ਼ਬਦ ਤੁਸੀਂ ਚੁੱਕੀ ਫਿਰਦੇ ਹੋ, ਉਹ ਵੀ ਮੇਰਾ, ਉਹ ਵੀ ਮੇਰਾ, ਇਹ ਤੀਸਰੇ ਕਿੱਥੋਂ ਆ ਗਏ? ਨਾਲੇ ਤਾਂ ਗਲ 'ਚ ਬਾਹਵਾਂ ਪਾ ਕੇ ਵੇਖੋ, ਇੱਕ ਛੋਟਾ ਜਿਹਾ ਬੱਚਾ ਆਖੋ ਵਾਹਿਗੁਰੂ,
एक छोटा जा बच्चा 50 बंदे बैठे होण, एक उन्हां दा बापू बैठा होवे विच, 50 बंदियां दे विच एक उच्ची बोलो इस तरह बैठो, जे गर्मी लगती तो आ लाइन छड़ लो पक्षियां दी, जे तुहाडा ध्यान पक्षियां जां ते जे शब्द विच फिर आनंद लो अख वाहिगुरू। 50 बंदे बैठे होण ते 50 बंदियां दे विच कोई बच्चा छड़ दे निक्का जिहा पचंगी जिन्हों अजे कोई सुरत नहीं, पता लगा जिन्हों अजे कोई दुनिया का कुछ नहीं पता, मगर कमाल की गल है कि छोटा जिहा बच्चा रोई जाता किसी की गोद में भी पाओ तां भी रोंदा है, नहीं पकड़ रहे किसी की, मगर अजे ना बोलना जानता है ना उन्हों कोई इन्नी पछाण आ, प्यो की गोद में पाता चुप हो गया, ताडे रोने उदन मिटन गए जदन इहदी गोद में आओगे। रोने तुहाडे उन्ना चिर आ गुरु के सिखो भावें मनो ना मनो गोद किसे दी च तुसी बैठे हो। जिहड़े चिट्टियां पग्गां वाले बाबे ते नीलियां ते पगलियां वाले बाबे ने ना, बाबा शब्द जिंदगी चो कढो, इको कहो तन श्री गुरु ग्रंथ साहिब जी, तन श्री गुरु ग्रंथ साहिब जी, तन एको है भाई एको है साहिब मेरा एको है, एको क्यों विराग करेगा, क्यों विराग करेगा, क्यों लोकां नूं ना सुनायो अपने आप नूं सुनाओ, मेरे मना मन क्यों विराग करेगा, क्यों सतगुर मेरा पूरा, सतगुर मेरा पूरा, सतगुर गल पक्की मान लो, छोटा जे बच्चे नूं चुक के जाके उहदे प्यो दी, समझ रही है पक्का, निके जे बच्चे नूं उहदे प्यो दी गोद च पाता रोणों हट गया, ओह मेरी धीओ गुरु ग्रंथ साहिब हुंदिआं तुहाडे घरां च रोणे पए ने, मनो नहीं पए कि नहीं, किसी की गोद च बैठे हो सुरत करके, तो किसी एक दी नहीं है, एक दी नहीं ना, एक थोड़ा है मेरा बाबा, उन्हें हुण सिख नहीं जिन्हें बाबे ने, ते सची मुची उन्हां विचारां दा शोषण कर दे, तुसीं संपट पाठ रखाओ, संपट पाठ सुनो गुरु के सिखो भाई साहब ताबिया बैठे, साड़ी मर्यादा च नहीं संपट पाठ, साड़ी मर्यादा दे विच सहज पाठ आ, जिन्हों गुरु के सिख ने आप एक अंग तो लेके 1430 अंग तक पढ़ना है, ते जो पढ़िया उन्हू अपने अंदर वसाउणा है, कोई मां संपट पाठ इधर भी कुछ चंबड़िया कि नहीं ਦੱਸਦੀਆਂ ਨਹੀਂ ਜੀ, ਇੱਧਰ ਵੀ ਕੋਈ ਇਹੋ ਜਿਹਾ ਚਿੰਬੜਿਆ ਮਾਂ ਸੰਪਟਾਂ ਵਾਲਾ ਹੈਗੇ, ਗੁਰੂ ਦੀ ਹਜ਼ੂਰੀ 'ਚ ਕਹਿਣ ਡਿਆ ਸੰਪਟ ਪਾਠ ਸਾਡਾ ਅੰਗ ਨਹੀਂ, ਸਿੱਖਾ ਸੁਣ, ਜੇ ਮੈਨੂੰ ਸੱਦਿਆ ਹੀ ਅਨੰਦਪੁਰ ਸਾਹਿਬ ਤੋਂ ਤਾਂ ਬੜੀ ਤਨਦੇਹੀ ਅਤੇ ਇਮਾਨਦਾਰੀ ਨੂੰ ਗੁਰੂ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿੰਦਾ ਕਿਤੇ ਸਾਡੀ ਮਰਿਆਦਾ ਦੇ ਵਿੱਚ ਸੰਪਟ ਪਾਠ ਨਹੀਂ ਹੈਗਾ, ਇਹਨਾਂ ਦੀਆਂ ਆਪਣੀਆਂ ਬਣਾਈਆਂ ਮਰਿਆਦਾ ਨੇ, ਅਤੇ 50-50 ਬੰਦੇ ਉਹ ਸੰਪਟ ਪਾਠ ਦੇ ਉੱਤੇ ਲਾ ਦਿੰਦੇ ਨੇ, ਇੰਨੇ ਇੰਨੇ ਦਿਨ ਤੁਹਾਡੇ ਕੋਲ ਖਸਖਾਸਾਂ ਘਿਓ ਕੱਪੜੇ ਲੱਤਾਂ ਲੁੱਟ ਕੇ ਤੁਹਾਨੂੰ ਲੈ ਜਾਂਦੇ, ਸਿੱਖਾ ਤੈਨੂੰ ਆਖਿਆ ਵਾ ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਇਹਨੂੰ ਗਾਓ ਸੁਣੋ ਪੜ੍ਹੋ ਨਿੱਤ ਭਾਈ, ਇੱਥੇ ਕਿਤੇ ਦੂਸਰੀ ਤਾਂ ਕਹਾਣੀ ਕੋਈ ਨਹੀਂ ਸੀ, ਭਰੋਸਾ ਬਣਾ ਹੈ ਤਾਂ ਸਹੀ, ਕੀ ਬੋਲੋ ਨਾ, ਇਤਰਾਂ ਕਿਤੇ ਕਹਿਣਾ ਸਿੱਖ ਲਓ, ਕੋਈ ਕਵੇ ਰੱਬ ਹੈਗਾ ਨਾ ਕਰੋ ਇਸ ਤਰ੍ਹਾਂ ਨਾ ਕਰੋ, ਹੈ ਤਾਂ ਸਹੀ, ਕਿਸੇ ਨੂੰ ਜੇ ਕੋਈ ਪੁੱਛੇ ਰੱਬ ਹੈਗਾ ਤਾਂ ਬੜੇ ਮਾਣ ਨਾਲ ਆਖੋ ਹੈ ਤਾਂ ਸਹੀ, ਇਸ ਤਰ੍ਹਾਂ
मगर लखे जो कोई जाने कोई ते है ता हैगा है मगर जस ओ है दस लखे ना कोई जिथे ओ आ उथे कोई वेंदा ही नहीं किथे आ इथे कट कट मैं हर जू बसे संतन कयो पकार कहे रे बन खोजन जाई सर्वनवासी सदा अलेपा तो ही संग समाई। अज वाले जाप साहब के बचन पढ़ लिए होले महल दियाँ तुहानू मुबारक मगर ये रंग नहीं जड़ा लोकी सुटते हैं इन्हें दसिया वो भैन ने जाको हर रंग लागो भी पढ़िया से वो क्यों पढ़िया क्योंकि रंगा का अज दिन सी जाको इस सो कईयत है सूरा मिंज सूरमा वो सूरमा है जिन्हों हरीदा रंग लग गया इस दुनिया ते बाहुबली सूरमे नहीं गे हुण बाहुबली दी सूरमगति नहीं हैगी बड़े बड़े सूरमियां गोली एक लग जाए तो ढेर हो जाते जिन्हों परमेश्वर के नाम का रंग लगा वो सूरमा है जाको इस युग केड़ा है कलयुग कलयुग दे विच मोटे मोटे पट्टां वाला मोटियां बड़ियां बाहवां वाला सूरमा नहीं कलयुग विच सूरमा है छठवां शरीर सवा सत्त फुट उच्चा कद मीटर चौड़ी छाती 18 साल की उम्र उहदा नाम है बाबा अजीत सिंह साहब हरीदे नाम का रंग चढ़िया ते 10 लाख नाल कल्ला ही पिड़ गया इनू कहिंदे सूरमा जाको पता लग गया हुण हरीदे नाम का जिन्हां नूं रंग चढ़िया वह सूरमे ने कलयुग विच जिहड़े करदे अमृत वेले उठ के वाहिगुरु वाहिगुरु गुरु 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 सतनाम श्री वाह। आ परची किसी गुरसिख ने रखी मैं पहलों गल कर ला इन्हों का क्वेश्चन है भी अखंड पाठ साहब जिदा जदों संपूर्णता होंगी उदों भोग शब्द कहना चाहिए गुरु का कभी भोग नहीं पीता अभोग आदा कभी भोग नहीं पीता संपूर्णता शब्द तां करदे आ भी जिहड़ा एक अंग तो 1430 अंग तक रंभिया सी वह संपूर्ण हो शब्द कदी शब्द का कदी भोग नहीं पैंदा शब्द आद सच जुगाद सच है भी सच इन्ना क ध्यान ना रखियो वह गुरमीत सिंह साहब जिहड़े सैकटरी ने तुसीं कल कहा सी इहनूं सरोपा देण नूं पाओ ना हुण संगत भरी च सरोपा वो बंदे नूं जिहड़ा कित्थे आ भी खड़ा हो जा इन्हां ने सारे टब्बर ने अमृत छकना लिया उस रूपा है इत्थे पिया उन्हां चिर जपो जी वाहिगुरु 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 वाहिगुरु
आख सतनाम श्री वाहिगुरु। तुसी गुरमीत सुन को परिवार चढ़ाया बेड़े सब परिवार चढ़ाया बेड़े परिवार चढ़ाया दीन दयाल परोसे तेरे दीन दयाल परोसे तेरे दी सब परिवार चढ़ाया बेड़े सब परिवार चढ़ाया बेड़े सब पर जात सभावे त हुक्म मनावे जात सभावे त हुक्म मनावे जा इस बेड़े को पार लंघावे इस बेड़े को पार लंघावे इस सतगुरु की दया हुई एक बूंद बूंद तुर पी जे समुंदर बनना है ऐसिया लहरां उठनिया ने इस समुंदर दियां कईयां नूं शरशार कर जाना है। अज वाला शब्द जिहड़ा जाप साहब दा है अगों आरंभ होया नमस्तं निर ताते तात मगर इन्हें अर्थ मैं तैनूं तां विखाया सी वी तत्ता वा लिखिया तत्त वाली जिहड़ी गल आ उह पंजां तत्तां दी देह आ। निरताते का मतलब बिच तातु पंच आप पावे जिहड़े तातु पंच तातु की ने काम करो लोम अहंकार नोट करो पंज तत्तां दी दे ते विच पंज तातु जिहड़े वकार ने पंज एक की पंज तातु ने ये पंज तातु पा के विच पंजां तत्तां दी दे दे ते इन्हां पंजां पंजां दा मुकाबला कराता लड़ाई पाती कदी कदी पंजां तत्तां दी ते पंजां तातां दी लड़ाई करा आ जिथे अज तुहानूं सरोपे पए ने आखो वाहिगुरु उत्थे लिखिया विच तातु पंच आप पावे जन नानक सतगुर मिले आपे जिन्हां नूं बाणी आउंदी बोलो जन नानक सतगुर झगड़दी होई जिंदगी नूं जदों गुरु मिल जांदा ना हर आपे झगड़ चुकावे सारे झगड़े खत्म कर दिंदा गुरु जिद्दन विच आउंदा है आखो वाहिगुरु नमस्तं ने ताते जिथे तू पंजां तत्तां दा शरीर नहीं शब्द नूं कह रहे शब्द दी आराधना हो रही सीधे होके बैठो किहदी सारा कुछ किहनूं कहा जा रहा शब्द नूं इह सारी जाप साहिब दी जिहड़ी बाणी है ना ਇਹ ਸ਼ਬਦ ਦੀ ਵਿਆਖਿਆ ਹੈ ਜਿੱਥੇ ਤੂੰ ਪੰਜਾਂ ਤੱਤਾਂ ਦੀ ਦੇਹ ਨਹੀਂ ਪਤਾ ਨਹੀਂ ਲੱਗ ਰਿਹਾ ਨਹੀਂ ਲੱਗਦਾ ਤਾਂ ਨਹੀਂ ਪਾਣੀ ਦੇ ਛਿੱਟੇ ਪੈਣ ਅਤੇ ਮੂੰਹ ਦਾ ਭਾਵ ਬਦਲ ਜਾਂਦਾ ਸਮਝਦੇ ਹੋ ਕਿ ਮੈਂ ਕੀ ਕਿਹਾ ਜਦੋਂ ਕੋਈ ਪਾਣੀ ਦਾ ਛਿੱਟਾ ਪਵੇ ਨਾ ਤਾਂ ਐਂ ਹੁੰਦਾ ਵੀ ਛਿੱਟਾ ਕਿੱਥੋਂ ਪਿਆ ਜਿਹਨਾਂ ਜਿਹਨਾਂ ਨੂੰ ਗੁਰਬਾਣੀ ਦੀ ਗੱਲ ਸਮਝ ਲੱਗ ਰਹੀ ਆ ਉਹਨਾਂ ਦੇ ਚਿਹਰੇ ਦਾ ਭਾਵ ਬਦਲ ਰਿਹਾ ਕੁਛ ਕੁ ਵੈਸੇ ਵਿਚਾਰੇ ਇਹਨੇ ਆਉਂਦੇ ਵੀ ਲੋਕ ਸਿਰ ਹਿਲਾ ਰਹੇ ਅਤੇ ਆਪਾਂ ਵੀ ਐਂ ਕਰ ਛੱਡਦੇ ਹਾਂ ਜਿੱਥੇ ਤੂੰ ਪੰਜਾਂ ਤੱਤਾਂ ਦੀ ਦੇਹ ਨਹੀਂ ਉੱਥੇ ਤੇਰੇ ਵਿੱਚ ਪੰਜ ਵਕਾਰ ਵੀ ਨਹੀਂ ਸ਼ਬਦ ਵਿੱਚ ਪੰਜ ਵਕਾਰ ਨਹੀਂ ਹੈਗੇ ਅੱਕ ਵਾਹਿਗੁਰੂ ਜਿਹੜਾ ਬੰਦਾ ਜੰਮਿਆ ਹੈ ਉਹਦੇ 'ਚ ਘੱਟ ਹੋ ਸਕਦੇ ਵੱਧ ਹੋ ਸਕਦੇ ਪੰਜੇ ਵਕਾਰ ਹੈਗੇ ਕਿਉਂਕਿ ਪੰਜਾਂ ਵਕਾਰਾਂ ਵਾਲੇ ਸਰੀਰ ਦੀ ਉਪਜਿਆ ਮਾਂ ਵਿੱਚ ਵੀ ਸੀ ਅਤੇ ਪਿਓ ਵਿੱਚ ਵੀ ਸੀ ਪੰਜੇ ਤੱਤ ਵੀ ਪੰਜੇ ਧਾਤੂਆਂ ਵੀ ਪਤਾ ਲੱਗ ਰਿਹਾ ਜੀ ਹੁਣ ਤਾਂ ਅੱਗੇ ਤੁਰਾਂ ਹੁਣ ਇਹ ਨਾ ਤਾਂ ਮਾਂ ਪਿਓ ਨਾ ਤਾਤ ਹੈ ਨਾ ਮਾਤ ਹੈ ਸ਼ਬਦ ਦੀ ਨਾ ਮਾਂ ਹੈ ਨਾ ਪਿਓ ਆ ਨਾ ਸ਼ਬਦ ਦਾ ਕੋਈ ਸਰੀਰ ਪਿਓ ਸੀ ਨਾ ਸ਼ਬਦ ਦੀ ਕੋਈ ਸਰੀਰ ਮਾਂ ਸੀ ਇਸ ਕਰਕੇ ਆਪੇ ਆਪ ਨਿਰੰਜਣ ਸੋਏ ਆਪੇ ਆਪ ਇਹ ਆਪਣੇ ਆਪ ਵਿੱਚੋਂ ਪੈਦਾ ਹੋਇਆ ਇਹਦਾ ਸਰੀਰ ਕੋਈ ਨਹੀਂ ਇਹਦੇ ਵਿੱਚ ਪੰਜ ਧਾਤੂ ਵੀ ਨਹੀਂ ਪੰਜ ਤੱਤ ਵੀ ਨਹੀਂ ਜੇ ਸਮਝ ਰਹੇ ਤਾਂ
ਕਿੱਥੇ ਸਮਝਿਆ ਜਾਣਾ? ਇਹ ਤਾਂ ਇਹਨੂੰ ਸਮਝਦੇ ਜੇ ਅਤੇ ਝੂਮਣ ਡਈਆਂ ਹੋਣ ਮਾਈਆਂ। ਸਿੱਖਾ ਬਾਣੀ ਸੁਣ, ਬਾਣੀ ਤੇਰਾ ਗੁਰੂ ਹੈ, ਬਾਣੀ ਨੂੰ ਸਮਝਣ ਦੀ ਕੋਸ਼ਿਸ਼ ਕਰ। ਜੇ 100 ਦੇ ਵਿੱਚੋਂ ਤੂੰ ਅੱਜ 1 ਪੈਸਾ ਵੀ ਕਿਤੇ ਸਮਝ ਗਿਓ ਨਾ, ਸਮਝ ਲਾ ਸ਼ੁਰੂਆਤ ਹੋ ਗਈ। 1 ਤੋਂ ਸ਼ੁਰੂਆਤ ਹੋ ਜਾਂਦੀ, 1 ਤੋਂ ਕਦੀ 2 ਹੋਊ, ਜੇ 1 ਨਹੀਂ ਤਾਂ ਕੁਛ ਵੀ ਨਹੀਂ। ਤੈਨੂੰ 1 ਪੈਸਾ ਪਤਾ ਲੱਗੇ, ਸੱਚੀ ਮੁੱਚੀ ਮੈਨੂੰ ਆਸ ਵੱਜੂਗੀ, ਸ਼ੁਰੂਆਤ ਹੋ ਗਈ। ਗੁਰੂ ਤਰਸ ਖਾ ਕੇ 2 ਪੈਸੇ ਕਰੋ, ਸਿੱਧੀ ਉਪ ਗੁਰੂ ਤਰਸ ਖਾ ਕੇ 2 ਪੈਸੇ ਕਰੋ, 2 ਤੋਂ 3 ਕਰੋ, ਸ਼ੁਰੂਆਤ ਹੋ ਗਈ। ਸਮਝਣ ਕੋਸ਼ਿਸ਼ ਕਰ। ਬੜਾ ਕੀਮਤੀ ਬਚਨ ਬੋਲਿਆ ਗੁਰੂ ਨੇ, ਬੁਲਵਾਇਆ। ਜਿੱਥੇ ਤੂੰ 5 ਤੱਤ ਨਹੀਂ ਉਹ ਬੱਚੀ, ਉੱਥੇ ਤੂੰ 5 ਧਾਤੂਆਂ ਵੀ ਨਹੀਂ, ਕਿਉਂਕਿ ਤੇਰੇ ਸਰੀਰ 'ਚ ਸ਼ਬਦ ਨੂੰ ਕਹੋ ਬਾਪੂ ਜੀ, ਤੇਰੇ ਸਰੀਰ 'ਚ ਨਾ ਤਾਂ 5 ਤੱਤ ਨੇ ਅਤੇ ਨਾ 5 ਵਿਕਾਰ ਨੇ। ਤੂੰ ਤਾਂ ਹੀ ਤਾਂ ਪਾਕ ਹੈ, ਤੂੰ ਤਾਂ ਹੀ ਤਾਂ ਬੇਐਬ ਹੈ, ਤੂੰ ਤਾਂ ਹੀ ਤਾਂ ਗੈਬੁਲ ਗੈਬ ਹੈ, ਤੂੰ ਤਾਂ ਹੀ ਤਾਂ ਕਲੰਕਨ ਬਿਨਾ, ਤੇਰੇ 'ਚ ਕੋਈ ਕਲੰਕ ਤਾਂ ਹੀ ਨਹੀਂ, ਤੇਰੇ 'ਚ ਕਲੰਕ ਲੱਗਣ ਵਾਲੀ ਚੀਜ਼ ਹੀ ਨਹੀਂ ਹੈਗੀ। ਕਲੰਕ ਲੱਗਣ ਵਾਲੀ ਕਿਹੜੀ? ਵਾਸ਼ਨਾ ਤਾਂ ਹੈ ਹੀ ਨਹੀਂ। ਗੁਰੂ ਗ੍ਰੰਥ ਸਾਹਿਬ ਜੀ ਨੂੰ ਵਾਸ਼ਨਾ ਨਹੀਂ ਹੈਗੀ। ਆਖੋ ਵਾਹਿਗੁਰੂ। ਤੁਹਾਡੇ ਘਰ ਵਿੱਚ ਕੋਈ ਬਜ਼ੁਰਗ ਤੋਂ ਬਜ਼ੁਰਗ ਬਾਬਾ ਆਇਆ ਹੋਵੇ, ਆਖੋ ਵਾਹਿਗੁਰੂ। ਅਤੇ ਤੁਸੀਂ ਆਪਣੀ ਨੌਂ ਰਾਣੀ ਨੂੰ, ਧੀ ਰਾਣੀ ਨੂੰ ਨਹੀਂ ਕਹਿੰਦੇ ਉਹਨਾਂ ਦੇ ਕਮਰੇ 'ਚ ਸੌਂ ਜਾਓ। ਬਜ਼ੁਰਗ ਤੋਂ ਬਜ਼ੁਰਗ ਬਾਬਾ, ਕਿਉਂਕਿ 5 ਤੱਤਾਂ ਦੀ ਦੇਹ ਆ, ਉੱਥੋਂ ਡਰ ਆਉਂਦਾ ਹੈ, ਨਹੀਂ ਪਤਾ ਲੱਗ ਰਿਹਾ। ਇਤਰਾਂ ਬੈਠੋ ਜਰਾ ਸਿੱਧੇ ਹੋ ਕੇ। 5 ਤੱਤਾਂ ਦੀ ਦੇਹ ਤੋਂ ਬਜ਼ੁਰਗ ਤੋਂ ਬਜ਼ੁਰਗ ਹੋਵੇ ਤਾਂ ਵੀ ਡਰ ਆਉਂਦਾ। ਜਿਸ ਕਮਰੇ 'ਚ ਮੇਰੇ ਸਾਹਿਬ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਆ, ਤੁਸੀਂ ਆਪਣੀ ਧੀ ਨੂੰ ਕਹਿੰਦੇ ਪੁੱਤ ਉੱਥੇ ਸੌਂ ਜਾ। ਕਿਉਂ? ਤੱਤਾਂ ਤੋਂ ਰਹਿਤ ਆ, ਵਿਕਾਰਾਂ ਤੋਂ ਰਹਿਤ ਆ, ਤਾਂ ਉਹਨੂੰ ਕਹਿੰਦੇ ਕਲੰਕੰਗ ਬਿਨਾ ਨੇ ਕਲੰਕੀ ਸਰੂਪੇ। ਇਹ ਗੁਰੂ ਗ੍ਰੰਥ ਸਾਹਿਬ ਬਾਰੇ ਸਾਰੇ ਸ਼ਬਦ। ਤੇਰੇ ਚਰਨਾਂ 'ਚ ਮੇਰੀ, ਅਗਲੇ ਸ਼ਬਦਾਂ ਵਿੱਚ ਬੜੇ ਸੋਹਣੇ ਬਚਨ ਬੋਲੇ। ਨਮਸਤੰਗ ਨਿਰਘਾਤੇ, ਨਿਰਘਾਤੇ ਘਾਤ ਹੋ ਜਾਣਾ, ਕਤਲ ਹੋ ਜਾਣਾ, ਫਲਾਣੇ ਦਾ ਘਾਤ ਹੋ ਗਿਆ, ਆਖੋ ਵਾਹਿਗੁਰੂ। ਮਗਰ ਤੇਰਾ ਤਾਂ ਕੋਈ ਘਾਤ ਵੀ ਨਹੀਂ ਕਰ ਸਕਦਾ। ਬਥੇਰਿਆਂ ਨੇ ਕੋਸ਼ਿਸ਼ ਕੀਤੀ, ਆ ਬੜੀਆਂ ਬੜੀਆਂ ਲੰਮੀਆਂ ਦਾੜੀਆਂ ਵਾਲਿਆਂ, ਕਿਰਪਾਨ ਪਾਉਣ ਵਾਲਿਆਂ ਨੇ, ਪੰਥ ਖਵਾਉਣ ਵਾਲਿਆਂ ਨੇ ਵੀ ਆਪਣੀਆਂ ਅੱਖਾਂ ਮੀਟ ਲਈਆਂ ਜਦੋਂ ਇੱਕ ਇੱਕ ਅੰਗ ਖਿਲਾਰਿਆ ਗੁਰੂ ਗ੍ਰੰਥ ਸਾਹਿਬ ਦਾ। ਮਗਰ ਤੇਰਾ ਕੋਈ ਘਾਤ ਥੋੜ੍ਹਾ ਕਰ ਸਕਿਆ, ਤੂੰ ਤਾਂ ਅਜੇ ਵੀ ਪ੍ਰਕਾਸ਼ਮਾਨ ਹੈ। ਇਹੋ ਹੀ ਤਾਂ ਫਰਕ ਆ ਗੁਰੂ ਵਿੱਚ। ਇੱਕ ਦੇਹਧਾਰੀ ਗੁਰੂ ਆ, ਉਹਦਾ ਮਰਡਰ ਹੋ ਜਾਵੇ ਦੁਬਾਰਾ ਨਹੀਂ ਦਿਸਦਾ, ਆਖੋ ਵਾਹਿਗੁਰੂ। ਇੱਕ ਦੇਹਧਾਰੀ ਗੁਰੂ ਦਾ ਮਰਡਰ ਹੋ ਜਾਵੇ ਦੁਬਾਰਾ ਧਰਤੀ 'ਤੇ, ਆ ਅੰਗ ਅੰਗ ਖਿਲਾਰਤੇ, ਅੱਗ 'ਚ ਸਾੜਤੇ ਮੇਰੇ ਸਤਿਗੁਰੂ ਦੇ ਸਰੂਪ, ਉਹ ਫਿਰ ਪ੍ਰਕਾਸ਼ਮਾਨ। ਇਹ ਤਾਂ ਵਡਿਆਈ ਆ ਤੁਹਾਡੇ ਗੁਰੂ ਦੀ। ਸਿੱਖਾ ਸਾਰਾ ਕੁਝ ਛੱਡ ਕੇ ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗ ਜਾ। ਇਹਨੂੰ ਕਹਿ ਅੱਜ ਲੰਘਾ ਲਈ, ਕੱਲ੍ਹ ਲੰਘਾ ਲਈ, ਪਰਸੋਂ ਲੰਘਾ ਲਈ, 1 ਜਨਮ 'ਚ ਲੰਘਾ ਜੀ, 50 ਜਨਮ 'ਚ, 500 ਜਨਮ 'ਚ, ਕਰੋੜ ਜਨਮ 'ਚ, ਮੈਨੂੰ ਪਤਾ ਲੱਗ ਗਿਆ ਲੰਘਾਉਣਾ ਤਾਂ ਤੂੰ ਹੀ ਆ। ਨਮਸਕਾਰ ਆ, ਤੇਰਾ ਕੋਈ ਘਾਤ ਨਹੀਂ ਕਰ ਸਕਦਾ, ਪਤਾ ਲੱਗ ਗਿਆ ਤੇਰਾ ਕੋਈ ਘਾਤ ਨਹੀਂ ਕਰ ਸਕਦਾ। ਨਮਸਤੰਗ ਨਿਰਧੂਤੇ, ਐਸੀ ਜਗ੍ਹਾ 'ਤੇ ਟਿਕਿਆ ਹੈ, ਤੇਰੀ ਸਮਾਧੀ ਨੂੰ ਕੋਈ ਹਿਲਾ ਨਹੀਂ ਸਕਦਾ। ਨਹੀਂ, ਸਮਾਧੀ ਨਿਰਧੂਤ ਬੇਪਰਵਾਹ ਟਿਕਿਆ ਹੋਇਆ, ਉਹਨੂੰ ਕਹਿੰਦੇ ਅਵਧੂਤ। ਇਹ ਬੜਾ ਬੰਦਾ ਅਵਧੂਤ ਜਿਹਾ ਹੈ, ਮਗਰ ਇੱਥੇ ਲਿਖਿਆ ਨਿਰ, ਤੈਨੂੰ ਕੋਈ ਟਿਕੇ ਹੋਏ ਨੂੰ, ਤੇਰੀ ਸਮਾਧੀ ਨੂੰ ਕੋਈ ਹਿਲਾ ਨਹੀਂ ਸਕਦਾ, ਜਿੱਥੇ ਤੂੰ ਟਿਕਿਆ ਇਹਨਾਂ ਸਾਹਿਬਾ, ਆਖੋ ਵਾਹਿਗੁਰੂ। ਆਹ ਵੇਖੋ ਜਰਾ ਕੁ ਰਸ਼ੀਆ ਦੀ ਜੰਗ ਲੱਗੀ, ਜੁਰਕਾਨਾ ਸਾਰਾ ਸੰਸਾਰ ਹਿੱਲ ਗਿਆ। ਇਹਨੂੰ ਪੁੱਛੋ, ਬਾਪੂ ਨੂੰ ਪੁੱਛੋ, ਮਹਾਰਾਜ ਇੰਡੀਆਂ ਇੰਡੀਆਂ ਵੱਡੀਆਂ ਮਜ਼ੈਲਾਂ ਚੱਲੀਆਂ, ਇਹਦੇ ਵੱਡੇ ਵੱਡੇ ਬੰਬ, ਤੁਸੀਂ ਵੀ ਕੁਝ ਹਿੱਲੇ ਜੇ? ਨਹੀਂ ਪਤਾ ਲੱਗਦਾ। ਉਹ ਕਹਿੰਦਾ ਮੈਂ ਤਾਂ ਹਿੱਲੂੰ ਜੇ ਇਹ ਸਭ ਕੁਝ ਮੇਰੇ ਤੋਂ ਬਿਨਾਂ ਹੋ ਰਿਹਾ, ਤਾਂ ਇਹ ਸਭ ਕੁਝ ਮੈਂ ਹੀ ਤਾਂ ਕਰ ਰਿਹਾ। ਆਖੋ ਵਾਹਿਗੁਰੂ। ਨਮੋ ਸਰਬ ਕਰਤਾ, ਨਮੋ ਸਰਬ ਹਰਤਾ, ਨਮੋ ਸਰਬ ਕਾਲੇ, ਨਮੋ ਸਰਬ ਪਾਲੇ। ਸਾਰਿਆਂ ਦਾ ਕਾਲ ਕਰਨ ਵਾਲਾ ਮੈਂ, ਸਾਰਿਆਂ ਨੂੰ ਪਾਲਣ ਵਾਲਾ, ਸਾਰਿਆਂ ਨੂੰ ਪੈਦਾ ਕਰਨ ਵਾਲਾ,
ਸਾਰਿਆਂ ਨੂੰ ਮਾਰਨ ਵਾਲਾ ਅਤੇ ਮੈਂ ਕਿਉਂ ਹਿੱਲਣਾ ਸੀ? ਮੈਂ ਤਾਂ ਆਪਣੀ ਜਗ੍ਹਾ 'ਤੇ ਨਿਰਦੂਤੇ, ਤੈਨੂੰ ਹਿਲਾ ਨਹੀਂ ਸਕਦਾ, ਅਚਲ ਸਰੂਪੇ ਤੇਰੇ ਚਰਨਾਂ 'ਚ ਮੇਰੀ ਨਮਸਤੰਗ ਅਭੂਤੇ, ਪੰਜਾਂ ਤੱਤਾਂ ਤੋਂ ਰਹਿਤ ਹੈ, ਪੰਜ ਭੂਤਕ ਸਰੀਰ ਨਹੀਂ ਤੇਰਾ, ਵੇਖੋ ਸ਼ਬਦ ਦਾ ਸਰੀਰ ਹੈਗਾ ਹੈ, ਬੋਲਦਾ ਹੈ, ਕੌਣ? ਗੁਰੂ ਗ੍ਰੰਥ ਸਾਹਿਬ ਜੀ ਬੋਲਦੇ ਨੇ, ਹੈਗੇ ਨੇ, ਸਾਰੇ ਲੋਕ ਜਿਉਂਦਾ ਜਾਗਦਾ ਜਿੱਥੇ ਕੋਈ ਯਾਦ ਕਰਦਾ ਹੈ ਉੱਥੇ ਜਾ ਕੇ ਉਹਦੀ ਸਹਾਇਤਾ ਕਰਦਾ। ਉਹਦਣ ਦਰਬਾਰ ਸਾਹਿਬ ਦੀਆਂ ਪ੍ਰਕਰਮਾਂ 'ਚ ਇੱਕ ਬੱਚੀ ਰੋ ਰਹੀ, ਆਖੋ ਵਾਹਿਗੁਰੂ, ਇਹਨੂੰ ਫੜ ਲਓ, ਬੱਚੀ ਰੋ ਰਹੀ ਸੀ। ਕਿਸੇ ਨੇ ਪੁੱਛਿਆ ਕਿਉਂ ਰੋਨੀ ਹੈ? ਕਹਿੰਦੀ ਮੁੰਡੇ ਨੂੰ ਚੜ੍ਹਾਤਾ ਹੱਠ ਦੇ ਨਾਲ ਹੀ ਅਮਰੀਕਾ ਨੂੰ ਮੁੰਡੇ ਨੂੰ ਚੜ੍ਹਾਤਾ ਹੱਠ ਨਾਲ ਹੀ, ਵੀ ਆਪੇ ਲੰਘ ਜੂਗਾ, ਅਤੇ ਉਹ ਫੜਿਆ ਗਿਆ ਬਾਰਡਰ 'ਤੇ ਮੁੰਡਾ, ਅਤੇ ਉਹ ਕੈਂਪ ਵਿੱਚ ਆ ਅਤੇ ਉਹ 'ਤੇ ਤਸੀਹੇ ਦੇ ਰਹੇ ਨੇ ਉਹਨੂੰ। ਉਹਨੇ ਕਿਸੇ ਤੋਂ ਫੋਨ ਕੀਤਾ ਮੈਨੂੰ ਵੀ ਮੰਮੀ ਮੈਂ ਬਹੁਤ ਤੰਗ ਹਾਂ ਅਤੇ ਮੈਂ ਰੋਂਦੀ ਫਿਰਨ ਲਈ ਹਾਂ, ਮੇਰੀ ਕੋਈ ਬਾਂਹ ਫੜੇ। ਕਿਸੇ ਬਜ਼ੁਰਗ ਨੇ, ਉਹ ਜਿਸ ਤਰ੍ਹਾਂ ਦਾ ਖੰਡੇ ਵਾਲਾ ਬਾਬਾ ਹੈ, ਇਸ ਤਰ੍ਹਾਂ ਦਾ ਬਜ਼ੁਰਗ ਆਇਆ, ਉਹਨੇ ਬਾਂਹ ਫੜਿਆ ਜਿੱਥੇ ਪ੍ਰਕਾਸ਼ ਹੋਇਆ ਸੀ ਗੁਰੂ ਗ੍ਰੰਥ ਸਾਹਿਬ ਦਾ, ਕਹਿੰਦੇ ਇਹਨੂੰ ਕਹੋ ਨਗਾ ਦੇ। ਕੋਲ ਖਲੋ ਕੇ ਬਾਪੂ ਨੇ ਅਰਦਾਸ ਕਰਾਈ, ਸਵੇਰੇ ਫੋਨ ਆ ਗਿਆ, ਲੰਘ ਗਿਆ ਮੁੰਡਾ। ਇਹਦੇ ਤੋਂ ਬਾਅਦ ਪੰਜ ਭੂਤਕ ਜੇ ਹੁੰਦਾ ਤਾਂ ਉੱਥੇ ਪੰਜਾਂਦਾ ਟਿਕਟ ਲੈ ਕੇ ਤਾਂ ਹੀ ਲੰਘਾਉਂਦਾ, ਆਖੋ ਵਾਹਿਗੁਰੂ। ਜੇ ਪੰਜ ਭੂਤਕ ਸਰੀਰ ਹੁੰਦਾ ਪਹਿਲਾਂ ਟਿਕਟ ਲੈਂਦਾ, ਫਿਰ ਜਹਾਜ਼ ਫੜਦਾ, ਫਿਰ ਉੱਥੇ ਪਹੁੰਚਦਾ, ਪਤਾ ਨਹੀਂ ਉਹਦੀ ਕੋਈ ਮੰਨਦਾ ਨਹੀਂ ਮੰਨਦਾ। ਤੁਸੀਂ ਉਹਦੇ ਨਾਲ ਜੁੜੋ ਜਿਹਦੀ ਸਾਰੇ ਮੰਨਦੇ ਆ, ਸਾਰਿਆਂ ਦੇ ਵਿੱਚ ਹੀ ਬੈਠਾ ਹੈ। ਕਿਸੇ ਗੋਰੇ ਦੇ ਅੰਦਰ ਜਾ ਕੇ ਵੜ ਗਿਆ, ਉਹਨੇ ਕਿਹਾ ਚੱਲ ਬੇਟਾ ਤੂੰ ਹੀ ਚੱਲ। ਇੰਨਾ ਦਿਆਲੂ ਹੈ, ਲੋਕੋ ਅੱਖਾਂ ਖੋਲ੍ਹ ਕੇ ਵੇਖੋ ਜਿਉਂਦਾ ਜਾਗਦਾ ਗੁਰੂ ਆ। ਸਵੇਰੇ ਵੀ ਕਿਹਾ ਸੀ, ਇੱਥੇ ਜਦੋਂ ਮੱਥਾ ਟੇਕੋਗੇ ਨਾ, ਆਣ ਕੇ ਸਿੱਧਾ ਹੋ ਕੇ ਬਹਿ ਪਈ, ਜਦੋਂ ਮੱਥਾ ਟੇਕੋਗੇ ਇੱਥੇ ਆਣ ਕੇ, ਤਾਂ ਸਵੇਰੇ ਕੀ ਕਿਹਾ ਸੀ? ਉਹੀ ਫੀਲਿੰਗ ਆਊਗੀ ਜਿਹੜੀ ਫੀਲਿੰਗ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ 'ਤੇ ਸਿਰ ਰੱਖਿਆ ਆਉਂਦੀ। ਮਗਰ ਤੁਸੀਂ ਹਾਜ਼ਰ ਹੋ ਸਿਰ ਰੱਖਣ ਵੇਲੇ, ਸਿਰ ਰੱਖਣ ਵੇਲੇ ਤੁਸੀਂ ਕਿਤੇ ਭੱਜੇ ਨਾ ਹੋ। ਤੁਸੀਂ ਸੋਚੋ ਵੀ ਮੈਨੂੰ ਉਹ ਫੀਲਿੰਗ ਆਵੇ ਜਿਹੜੀ ਕਲਗੀਆਂ ਵਾਲਿਆ ਪਾਤਸ਼ਾਹ ਤੇਰੇ ਪੰਜ ਭੂਤਕ ਸਰੀਰ 'ਤੇ ਸਿਰ ਲੱਗਦਾ ਸੀ, ਅਤੇ ਆਨੰਦ ਲਾਲ ਕਹਿੰਦਾ ਸੀ ਮੇਰੇ ਕਵਾੜ ਖੁੱਲ੍ਹ ਗਏ, ਅਤੇ ਤੂੰ ਹੀ ਸਾਹਿਬ ਉਹੋ ਹੀ ਤਾਂ ਹੈ। ਆਉਂਦੀ ਆ, ਸੁਣੋ ਧੀਓ, ਉਹ ਫੀਲਿੰਗ ਆਉਂਦੀ, ਮਗਰ ਜਦੋਂ ਸਿਰ ਲਾਇਆ ਆਪਾਂ ਇੱਥੇ ਹੀ ਨਹੀਂ। ਜਿਹਨੇ ਫੀਲਿੰਗ ਮਹਿਸੂਸ ਕਰਨੀ ਸੀ ਉਹ ਇੱਥੇ ਹੀ ਨਹੀਂ। ਪਕੜ ਰਹੇ ਹੋ ਕਿ ਨਹੀਂ? ਨਹੀਂ, ਐਵੇਂ ਨਾ ਕਹਿਣਾ। ਜਿਹਨੇ ਫੀਲਿੰਗ ਲੈਣੀ ਸੀ ਉਹ ਤਾਂ ਮੱਥਾ ਟੇਕਦਾ ਵੀ ਵਿਚਾਰਾ, ਪਤਾ ਨਹੀਂ ਕੀ ਸ਼ੋਰ 'ਚ ਛੁਪਿਆ ਹੈ। ਜਿੱਦਣ ਇੱਕ ਮਨ ਇੱਕ ਚਿੱਤ ਹੋ ਕੇ ਇੱਥੇ ਮੱਥਾ ਲਾਓਗੇ, ਸੱਚੀ ਮੁੱਚੀ ਇੰਨਾ ਹੀ ਆਨੰਦ ਆਊਗਾ ਜਿੰਨਾ ਗੁਰੂ ਨਾਨਕ ਸਾਹਿਬ ਦੇ ਚਰਨਾਂ 'ਤੇ ਸਿਰ ਰੱਖ ਕੇ ਆਉਂਦਾ ਸੀ। ਉਹਦੇ ਤੋਂ ਜ਼ਿਆਦਾ ਤਾਂ ਆ ਸਕਦਾ ਹੈ? ਆਖੋ ਵਾਹਿਗੁਰੂ। ਨਮਸਤੰਗ ਅਭੂਤੇ, ਪੰਜਾਂ ਤੱਤਾਂ ਦੇ ਸਰੀਰ ਤੋਂ ਤੂੰ ਰਹਿਤ ਹੈ। ਨਮਸਤੰਗ ਅਲੋਕੇ, ਇਤਰਾਂ ਬੈਠੋ ਸੈਕਟਰੀ ਸਾਹਿਬ, ਤੁਸੀਂ ਵੀ ਇਤਰਾਂ ਬੈਠੋ। ਅਲੋਕੇ, ਅਲੋਕੇ ਦਾ ਮਤਲਬ ਹੁੰਦਾ ਨਾ ਵੇਖਿਆ ਜਾਣ ਵਾਲਾ। ਇਹ ਗੁਰੂ ਉਹੀ ਤਾਂ ਹੈ, ਘਰ ਘਰ ਪਹੁੰਚਦਾ ਹੈ ਮਗਰ ਵੇਖਿਆ ਕਿਸੇ ਨਹੀਂ ਅੱਜ ਤੱਕ। ਆਖੋ ਵਾਹਿਗੁਰੂ, ਰੱਜ ਕੇ ਬੋਲੋ। ਅਤੇ ਹੁਣ ਕਿੰਨੇ ਨੇ ਜਿਹੜੇ ਕਹਿੰਦੇ ਮੈਨੂੰ ਦਿਸਿਆ, ਇਹਦਾ ਅਰਥ ਕੀ ਕਰਾਂਗੇ? ਅਲੋਕੇ, ਤੈਨੂੰ ਸਮਝ ਨਹੀਂ ਲੱਗ ਰਹੀ, ਕਿਤੇ ਗਈ ਸੈਂ। ਅਲੋਕੇ ਜਿਹੜਾ ਦਿਸਦਾ ਨਹੀਂ, ਬੋਲੋ, ਇਹਨਾਂ ਨੂੰ ਕਿੱਥੋਂ ਦਿਸ ਗਿਆ? ਆ ਜਿਹੜੇ ਕਹਿੰਦੇ ਜੀ ਅਸੀਂ ਵੇਖਿਆ, ਮੇਰੇ ਸੁਪਨੇ 'ਚ ਆਇਆ, ਦੇਖਿਆ ਹੈ। ਆ ਹੁਣ ਮਹਾਰਾਜ ਫੈਸਲਾ ਦੇ ਰਿਹਾ, ਦਸਵੇਂ ਪਾਤਸ਼ਾਹ ਕਹਿੰਦੇ ਉੱਥੇ ਦਿਸਦਾ ਹੀ ਨਹੀਂ ਕਿਸੇ ਨੂੰ। ਆਖੋ ਵਾਹਿਗੁਰੂ, ਕੌਣ ਗੁਰੂ ਹੈ ਨਾ, ਬੋਲੋ, ਕੌਣ ਗੁਰੂ ਹੈ ਨਾ, ਵੇਖੀ ਕਿਸੇ ਨੇ ਆਵਾਜ਼ ਤੱਕ? ਸਾਰਿਆਂ ਨੂੰ ਜ਼ਿੰਦਗੀ ਦੇ ਰਹੀ, ਸਾਰਿਆਂ ਨੂੰ ਜ਼ਿੰਦਗੀ ਦੇ ਰਹੀ, ਸਾਰਿਆਂ ਦੇ ਸਵਾਸ ਬਣ ਕੇ ਸਾਰਿਆਂ ਨੂੰ ਜਿਉਂਦਾ ਰੱਖ ਰਹੀ, ਮਗਰ ਵੇਖੀ ਨਹੀਂ ਅੱਜ ਤੱਕ ਕਿਸੇ ਨੇ। ਕੀ ਜੇ ਪੌਣ ਨਹੀਂ ਦਿਸਦੀ ਤਾਂ ਸ਼ਬਦ, ਕਿਉਂਕਿ ਸ਼ਬਦ ਜਦੋਂ ਬੋਲਦੇ ਮੂੰਹ ਦੇ ਵਿੱਚੋਂ ਕੀ ਨਿਕਲਦੀ, ਪਤਾ ਲੱਗ ਰਿਹਾ? ਜਦੋਂ ਅਸੀਂ ਬੋਲਦੇ ਤਾਂ ਮੂੰਹ ਦੇ ਵਿੱਚੋਂ ਹਵਾ ਨਿਕਲਦੀ ਨਾ, ਅਤੇ ਉਹਨੇ ਇਹਨੂੰ ਵੇਖਿਆ ਕਿਸੇ ਨੇ? ਜਿਹੜਾ ਸ਼ਬਦ ਬੋਲਿਆ ਉਹਨੇ ਭਲਾ ਕੀਤਾ। ਆਖੋ ਵਾਹਿਗੁਰੂ, ਜਿਹੜਾ ਸ਼ਬਦ ਬੋਲਿਆ ਉਹਨੇ ਭਲਾ ਕੀਤਾ, ਮਗਰ ਭਲਾ ਕਰਨ ਵਾਲੇ ਨੂੰ ਅੱਜ ਤੱਕ ਕਿਸੇ ਨੇ ਵੇਖਿਆ ਨਹੀਂ।
ਬੜਾ ਮੈਸੇਜ ਆਉਂਦੇ ਨੇ ਮੇਰੀ ਸੁਰਤ ਵਿੱਚ ਜਦੋਂ ਮੈਂ ਕਥਾ ਕਰਕੇ ਜਾਂਦਾ। ਪਰਮਜੀਤ ਸਿੰਘ ਪੁੱਛ ਇਹਨਾਂ ਨੂੰ, ਇੱਥੇ ਹੀ ਸੀ ਜਦੋਂ ਕਥਾ ਹੋਣ ਡਈ ਸੀ? ਤੁਸੀਂ ਇੱਥੇ ਹੀ ਬੈਠੇ ਸੋ ਜਦੋਂ ਕਥਾ ਹੋਣ ਡਈ ਸੀ? 100 ਦੇ ਵਿੱਚੋਂ ਹੋ ਸਕਦਾ ਕਿਤੇ 2 ਹਾਜ਼ਰ ਹੋਣ। ਹਰ ਬੰਦੇ ਦੇ ਅੰਦਰ ਗੱਲਾਂ ਹੋ ਰਹੀਆਂ ਨਾ, ਬੋਲੋ ਨਾ, ਛੇਤੀ ਮੰਨ ਜਾਓ ਫਿਰ ਖਤਮ ਕਰ ਦਵਾਂ। ਹਰ ਬੰਦਾ ਅੰਦਰ ਗੱਲਾਂ ਕਰ ਰਿਹਾ ਹੈ ਅਤੇ ਜਿਹਨੇ ਗੱਲ ਸੁਣਨੀ ਉਹਨੂੰ ਚੁੱਪ ਹੋਣਾ ਪੈਂਦਾ ਹੈ। ਉੱਧਰੋਂ ਤੁਸੀਂ ਬੋਲੋ, ਉੱਧਰੋਂ ਮੈਂ ਬੋਲਾਂ, ਫਿਰ ਉੱਠ ਕੇ ਜਦੋਂ ਚੱਲ ਜਾਓਗੇ ਨਾ, ਆਖੋਗੇ ਕਥਾ ਸੁਣ ਕੇ ਆਏ ਮਗਰ ਕੀ ਗੱਲ ਸੁਣੀ, ਚੇਤਾ ਭੁੱਲ ਗਿਆ, ਕਿਉਂਕਿ ਤੁਸੀਂ ਵੀ ਬੋਲ ਰਹੇ ਸੋ। ਕਿਤੇ ਗੁਰੂ ਕਿਰਪਾ ਕਰੇ ਮੇਰੀ, ਉਹ ਬੱਚੋ ਅੰਦਰੋਂ ਚੁੱਪ ਹੋਣਾ ਸਿੱਖੋ। ਅੰਦਰੋਂ ਚੁੱਪ ਹੋ ਕੇ ਜਿੱਦਣ ਕਿਤੇ ਕਥਾ ਸੁਣੀ ਦੀ, ਉੱਦਣ ਹੀ ਵੇਖਿਓ ਤੁਹਾਡੀ ਜ਼ਿੰਦਗੀ ਦੇ ਮੈਨੇ ਹੀ ਬਦਲ ਜਾਣੇ। ਨਮਸਤੰਗ ਅਲੋਕੈ, ਨਮਸਤੰਗ ਅਸੋਕੈ, ਸ਼ੋਕ, ਇੱਕ ਸ਼ਬਦ ਹੈ ਸ਼ੋਕ। ਜਿਹਦੇ ਘਰ ਗਮੀ ਹੋ ਜਾਵੇ ਉਹਨੂੰ ਕੀ ਕਹਿੰਦੇ? ਸ਼ੋਕ। ਰੱਬ ਦੇ ਘਰ 'ਚ ਵੀ ਕਦੀ ਸ਼ੋਕ ਹੋਇਆ? ਕਮਾਲ ਦੀ ਗੱਲ ਆ, ਪੁੱਤਾਂ ਦੀਆਂ ਲਾਸ਼ਾਂ, ਪੁੱਤਾਂ ਦੀਆਂ, ਉੱਚੀ ਬੋਲੋ, ਅਤੇ ਪੈਰਾਂ ਨੂੰ ਖੂਨ ਲੱਗਾ ਪੁੱਤਾਂ ਦਾ, ਸਿੰਘਾਂ ਦੀਆਂ ਲਾਸ਼ਾਂ ਦੇ ਵਿੱਚੋਂ ਪੈਰਾਂ ਨੂੰ ਖੂਨ ਲੱਗਾ ਅਤੇ ਕੰਡਿਆਂ ਤੋਂ ਦੀ ਤੁਰਿਆ, ਆਪਣਾ ਵੀ ਖੂਨ ਵੱਗ ਗਿਆ। ਮਾਛੀਵਾੜੇ ਦੇ ਜੰਗਲ 'ਚ ਜਾ ਕੇ ਇਹ ਨਹੀਂ ਕਹਿੰਦਾ ਮੈਨੂੰ ਅੱਜ ਬੜਾ ਸ਼ੋਕ ਆ। ਕਿਹਾ? ਰੋਇਆ ਕਿ ਗਾਇਆ? ਕੀ? ਮਿੱਤਰ ਪਿਆਰੇ ਨੂੰ ਕਹਿਣਾ, ਹਾਲ ਮਰੀਦਾਂ ਦਾ ਕਹਿਣਾ, ਮਿੱਤਰ ਆਪਣੀ ਸੁਰਤ ਨੂੰ ਚੁੱਕੋ, ਇੱਕ ਵਾਰ ਮਾਛੀਵਾੜੇ ਦੇ ਜੰਗਲ 'ਚ ਲੈ ਕੇ ਚੱਲੋ, ਉੱਥੇ ਲੈ ਜਾਓ ਹਾਂ, ਅਤੇ ਫਿਰ ਉਹ ਵੇਖ ਕੇ ਇੱਟ ਦਾ ਸਰਾਣਾ ਲੈ ਨੂੰ, ਲੰਮੇ ਪੈ ਨੂੰ ਪੈਰ ਖੂਨੋ ਖੂਨ ਹੋਏ, ਆ ਜਾਮਾ ਲੀਰੋ ਲੀਰ, ਤੁਸੀਂ ਕਦੀ ਵੇਖਿਆ ਨਹੀਂ। ਇੱਕ ਵਾਰ ਬਾਬੇ ਜਰਨੈਲ ਸਿੰਘ ਸਾਹਿਬ ਨੇ ਮੰਜੀ ਸਾਹਿਬ ਬਚਨ ਸੁਣਾਉਂਦੇ ਆਖਿਆ, ਸਿੱਖੋ ਤੁਸੀਂ ਤਾਂ ਉਹ ਕੱਚੀ ਗੜੀ ਵੇਖੀ ਨਹੀਂ। ਅਤੇ ਫਿਰ ਕਿਸੇ ਨੇ ਸੁਣਦੇ ਸੁਣਦੇ ਨੇ ਐਂ ਚੁੱਕ ਕੇ ਵੇਖਿਆ, ਨਜ਼ਰਾਂ ਨਾਲ ਹੀ ਪੁੱਛਿਆ, ਤੂੰ ਵੇਖੀ? ਨਹੀਂ ਪਤਾ ਲੱਗਾ। ਨਹੀਂ, ਜੇ ਸਾਨੂੰ ਕਹਿੰਦਾ ਵੀ ਤੁਸੀਂ ਤਾਂ ਉਹ ਵੇਖੀ ਨਹੀਂ ਤਾਂ ਤੂੰ ਵੇਖੀ? ਅਤੇ ਉਸ ਮਰਦ ਨੇ ਦੋਨੋਂ ਹੱਥ ਜੋੜ ਕੇ ਮਾਫ਼ੀ ਮੰਗੀ, ਮੇਰੇ ਮੂੰਹ ਦੇ ਵਿੱਚੋਂ ਵੱਡਾ ਵਚਨ ਨਿਕਲ ਗਿਆ, ਮੈਨੂੰ ਮੁਆਫ਼ ਕਰ ਦਿਓ। ਤੁਸੀਂ ਉਹ ਅਰਥ ਨਹੀਂ ਸਮਝੇ ਵੀ ਇਹ ਗੱਲ ਕਹਿਣ ਨਾਲ ਮੇਰੀ ਮੈਂ ਪੈਦਾ ਹੋਣੀ? ਜੇ ਮੈਂ ਕਹਾਂ ਵੀ ਮੈਂ ਉਸ ਵੇਲੇ ਵੀ ਉੱਥੇ ਸਾਂ ਅਜੀਤ ਦੇ ਰੂਪ 'ਚ, ਸੁਣੋ ਅਸ਼ੋਕੇ, ਕਮਾਲ ਦੀ ਗੱਲ ਆ, ਪੁੱਤਰ ਸ਼ਹੀਦ ਹੋ ਗਏ, ਸਿੰਘ ਸ਼ਹੀਦ ਹੋ ਗਏ, ਮਗਰ ਜਿਹੜਾ ਸ਼ਬਦ ਹੈ ਨਾ ਸ਼ੋਕ, ਐੜਾ ਅੱਗੇ ਲੱਗ ਗਿਆ, ਤੈਨੂੰ ਕੋਈ ਗਮੀ ਨਹੀਂ। ਪਤਾ ਲੱਗ ਗਿਆ, ਰੱਬ ਇੱਕ ਐਸੀ ਹਸਤੀ ਆ ਜਿਹਨੂੰ ਕਦੀ ਗਮੀ ਨਹੀਂ, ਜਿਹਦੇ ਘਰ ਤੇਰੇ ਘਰ ਆਨੰਦ, ਬੋਲੋ, ਸੰਦੀਪ ਕਾਲ ਲਈ ਕੋਈ ਮਰ ਜਾਵੇ ਤੇਰੇ ਘਰ ਆਣ ਕੇ ਆਨੰਦ ਪੜਦੇ ਨੇ, ਕੋਈ ਬੱਚਾ ਹੋ ਜਾਵੇ ਤੇਰੇ ਘਰ, ਕੋਈ ਵਿਆਹ ਹੋਵੇ ਤੇਰੇ ਘਰ, ਇੱਥੇ ਹਰ ਵਾਰ ਕੜਾ ਪ੍ਰਸ਼ਾਦੀ ਦੇਗ ਤੋਂ ਪਹਿਲਾਂ ਕੀ ਪੜ੍ਹਦੇ? ਤੇਰੇ ਘਰ ਹੀ ਤਾਂ ਆਨੰਦ ਹੈ, ਜਿੱਥੇ ਆਨੰਦ ਹੀ ਆਨੰਦ ਆ, ਦੂਸਰੀ ਗੱਲ ਹੀ ਕੋਈ ਨਹੀਂ। ਜਿੱਥੇ ਵਧਾਈ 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 ਵਧਾਈ। ਨਮਸਤੰਗ ਅਸੋਕੈ, ਨਮਸਤੰਗ ਨਿਰਤਾਪੇ, ਦੁਨੀਆਂ ਸਾਰੀਆਂ ਨੂੰ ਰਜੋ ਤਮੋ ਸਤੋ, ਆਖੋ ਵਾਹਿਗੁਰੂ। ਆਦੀਆਂ ਵਿਆਧੀਆਂ ਉਪਾਧੀਆਂ ਦੇ ਤਾਪ ਚੜ੍ਹੇ ਨੇ, ਮਗਰ ਗੁਰੂ ਗ੍ਰੰਥ ਸਾਹਿਬ ਜੀ ਤੈਨੂੰ ਤਾਂ ਤਾਪ ਵੀ ਕੋਈ ਨਹੀਂ ਚੜ੍ਹਿਆ, ਨਿਰ ਤੈਨੂੰ ਕੋਈ ਤਾਪ ਨਹੀਂ, ਤੂੰ ਤਾਪ ਤੋਂ ਰਹਿਤ ਹੈ। ਨਮਸਤੰਗ ਅਥਾਪੇ, ਤੈਨੂੰ ਕਿਸੇ ਨੇ ਥਾਪਿਆ ਨਹੀਂ, ਇੱਕ ਮੰਦਰ ਹੁੰਦਾ, ਆਖੋ ਵਾਹਿਗੁਰੂ। ਸੁਣੋ, ਥੱਕ ਗਏ ਹੋ ਨਾ ਲੱਗਦਾ, ਫਿਰ ਇੱਥੇ ਬੈਠੋ। ਇੱਕ ਮੰਦਰ ਬਣਦਾ, ਉਹਨੂੰ ਭਗਵਾਨ ਦਾ ਘਰ ਉਦੋਂ ਕਹਿੰਦੇ ਜਦੋਂ ਕਿਤੇ ਬਾਹਰੋਂ ਬਣਾ ਕੇ ਮੂਰਤੀ ਲਿਆ ਕੇ ਅਸਥਾਪਨ ਕੀਤੀ ਜਾਂਦੀ। ਪਤਾ ਲੱਗ ਗਿਆ, ਇਹਨੂੰ ਵੀ ਕਿਸੇ ਨੇ ਥਾਪਿਆ? ਬੋਲੋ ਜੀ, ਰੱਬ ਦੀ ਵੀ ਕਿਸੇ ਨੇ ਸਾਪਣਾ ਮੂਰਤੀ ਨੂੰ ਬਣਾਇਆ ਗਿਆ,
पखान गढ़ के मूर्त कीनी दे के छाती पाऊं पत्थर दे उत्ते रख के माता दी मूर्ति बना ली भगवान दी मूर्ति बना ली ते घण वाले ने उदी छाती ते पैर रखे इतना ही करता है थोड़े दे नाल की रखता है पैर उदी छाती ते मगर आ मेरा साहब जड़ा है इहदे वाले नमस्तंग अथापे तेनू किसी ने थापिया ना जाए आपे आप अमृत की लहर शुरू होगी। अज भी गुरु के सिख गुरु के लाल घर घर गए सी काफ़ी नाँ लिख के ले आए भाई मलकीत सिंह साहब जी चंद्र विहार के कितने रेंदे निहाल विहार मलकीत सिंह जी चंद्र विहार रेंदे उन्होंने 32 नाम लिख के लिया ने अमृत छकन वाले गुरसिखा दे रख दे भाई फोन रख दे गुरु के सिखा फोन रख दे ते ए लहर एक चल पई ऐस कलयुग दे समें दे विच लहर चलाउणी इहदा अपना काम आ उहने आपे चला ली जरूरत होगी उहनू विष्णु गार्डन दे विच फिर आखो वाहिगुरू कदी चली सी उह पंज प्यारिआं चों दो सिंघ बैठे ने इहनां नूं पुछो कदी इत्थे लहर चली सी 500 ने अमृत छकिआ 400 ने अमृत छकिआ 250 ने 300 ने 1100 ने इत्थे इक लहर चली सी किसे वेले गुरु साहब ने सेवा ली छोटा जिहा हुंदा सुद्दे तों अज फिर गुरु रामदास पातशाह की कृपा नाल होया घर घर गया नूं इन्हां ने बेअंत लोकां ने नाम लिखाए ने आओ दलदल दे विच फसी मनुखता नूं फिर गुरु गोबिंद सिंह दी गोद च बालीए हर सिख अपना फर्ज महसूस करो एक एक दो दो तीन तीन नूं प्रेरो यह सब तो वड्डा पुन्न आ तुहाडे कीते सोने दान अन्न दान भूम दान अन्न दान भूम बो अरपे नै मिलीए हर द्वारा नै मिलीए इहदे करन नाल तुहानूं हरी दे द्वार दी प्राप्ति नहीं होनी जे किसी नूं प्रेर दिओ किसी सुती होई रूह नूं जगा के आखो चल गुरु गोबिंद सिंह दी गोद च बहो इहदे जिड्डा पुन्न कोई नहीं जी गुरु कृपा करे तुहाडे चों किन्ने किन्ने नहीं छकिआ दसोगे जरा ओ बीबी किधर वेंदी तू छकिआ बीबी अमृत आ चश्मे वाली भैणा तेरे पिछे बैठे छकिआ शाबाश पंजां प्यारिआं ने कोका नहीं हिलवाया आ वेखा सारिया ने वालियां शालियां पाइया अमृत भी छके जिदन तो अमृत सिख छक लैंदा उदन का गहना इको ही रहिंदा वाहिगुरू वाह ते सची मुचियां वालियां ला लैणियां जे बुढ़े बारे जदों जलना है ना सुनो जिदन तोरनी है ना अंतरी यात्रा के नाल ही साड़ देणगे बोलो ना सारे एक बार फैसला तो दो ये सारिया के गलों चढ़ चूड़ियाँ की कड़े की सब लथ चढ़े आओ ना वो गहना पाइए जड़ा नाल जाना है वाहगुरु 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 आखो सतनाम श्री वाहे आ शालीमार बाग तेरे पिंड दे कोल एक माता बहुत अमीर बंदियां दी मां मर गई उहदी मुंदरी जिहड़ी सोने दी सी उहदे विच डायमंड सी ते मैं गया अरदास करन उहदी अंतर यात्रा तोरन नूं जदों घरों तुरी मैं वेख्या उहनूं वी उहदे हत्थ विच मुंदरी आ ते मैनूं हीरे दा नहीं सी पता मैं सोने दी वेख के आख्या उहनां दे पुत्तां नूं वी ला लो सुण रहे हो इहनूं ला लो किसे गरीब नूं दे दिओ किसे दे बच्चे दी फीस चल जू किसे दे राशन चल जू कहिंदे नहीं जी सानूं तो घाटा ही कोई नहीं एयरपोर्ट बनाउणे आ दुबई दे विच बाहरले देशां विच पैसे दा सानूं घाटा अहीं नहीं लाउणे मैं सत वजन जी मैं भी नाल ही गया ओ निगम बोध घाट ते वेख्या यमुना पार तेरे घर निगम बोध घाट लकड़ां ते रखती माई सुण रहे हो कि नहीं लकड़ां ते माई रखती शूगर सी उहनूं उहदी उंगल सुज गई ਉਹ ਜਿਹੜਾ ਬ੍ਰਾਹਮਣ ਆਇਆ ਨਾ ਉੱਥੇ ਕਿਰਿਆ ਕਰਮ ਕਰਨ ਨੂੰ ਸਾਡੇ ਕੋਲੋਂ ਥੋੜ੍ਹਾ ਲੱਥਾ ਜੇ ਕੌਣ ਬੜੇ ਡਰਦੇ ਹੋ ਕੌਣ ਉੱਥੋਂ ਦੀ ਅੰਤਲੀ ਕਿਰਿਆ ਹਾਲੀ ਵੀ ਬ੍ਰਾਹਮਣ ਹੀ ਇਤਨਾ ਉਤਨਾ ਕਰਦਾ ਸਭ ਕੁਛ ਉਹਨੇ ਆਖਿਆ ਜੀ ਲਾ ਦਿਓ ਮੁੰਡੇ ਕਹਿੰਦੇ ਜੀ ਨਹੀਂ ਰਹਿਣ ਦਿਓ ਉਹ ਕਹਿੰਦਾ ਸਰਦਾਰ ਜੀ ਇਹਨੇ ਸੜ ਜਾਣਾ ਹੈ ਹੀਰਾ ਵੀ ਵਿੱਚ ਹੈਗਾ ਸੋਨਾ ਵੀ ਆ ਲਾ ਲਈਏ ਹੁਣ ਉਂਗਲ ਗਈ ਸੀ ਸੁੱਜ ਸੁਣਿਓ ਮੁੰਦਰੀ ਉਤਰੇ ਨਾ
ਬਾਹਮਣ ਕਹਿੰਦਾ ਇੱਕ ਮਿੰਟ ਖਲੋ, ਭੱਜ ਕੇ ਆਪਣੇ ਕਮਰੇ 'ਚੋਂ ਛੁਰੀ ਲਿਆਇਆ ਅਤੇ ਮਰੀ ਹੋਈ ਮਾਂ ਦੀ ਉਂਗਲ ਲਾ ਲਈ। ਇਸ ਤਰ੍ਹਾਂ ਦੀ ਕੋਈ ਤਿਆਰੀ ਕਰਨੀ ਚਾਹੁੰਦੇ ਹੋ? ਵਾਲੀਆਂ ਛਾਲੀਆਂ ਤੁਹਾਡੀਆਂ ਉੱਥੇ ਖੋਣ, ਪਹਿਲੋਂ ਹੀ ਲਾ ਕੇ ਗੁਰਦੁਆਰੇ ਦਿਓ, ਗਰੀਬ ਨੂੰ ਦਿਓ, ਕਿਸੇ ਦੇ ਘਰ ਰਾਸ਼ਨ ਪਾ ਦਿਓ, ਕਿਸੇ ਦੀ ਮੈਡੀਸਨ ਲੈ ਦਿਓ, ਉਹ ਤੁਹਾਡੇ ਹੱਥੀ ਦਾਨ ਹੋ ਜਾਏ। ਅੱਗ ਵਿੱਚ ਸਾੜ ਕੇ ਸੋਨੇ ਨੂੰ ਕਰੋਗੇ ਕੀ? ਆਖੋ ਵਾਹਿਗੁਰੂ, ਇੱਕੋ ਚੀਜ਼ ਨਾਲ ਜਾਣੀ, ਵਾਹਿਗੁਰੂ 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 ਆਖੋ ਸਤਨਾਮ ਸ੍ਰੀ ਵਾਹ। ਦੋ ਲਈ ਨਾ ਹੋਰ ਕਰ ਲਈਏ, ਨਮਸਤੰਗ ਤਿਰਮਾਨੇ, ਤਿੰਨਾਂ ਭਵਨਾਂ 'ਚ, ਧਰਤ ਪਤਾਲ ਆਕਾਸ਼ ਵਿੱਚ, ਤੈਨੂੰ ਹੀ ਮੰਨਦੇ ਨੇ, ਨਹੀਂ ਪਤਾ ਲੱਗਾ, ਧਰਤੀ 'ਤੇ ਵੀ ਪਤਾਲ ਆਕਾਸ਼ 'ਚ ਸਾਰੇ ਰੱਬ ਕਹਿ ਕੇ ਬੁਲਾਉਂਦੇ, ਭਾਵੇਂ ਕਿਸੇ ਰੂਪ 'ਚ ਬੁਲਾਉਂਦੇ। ਤਿਰਮਾਨੇ ਤਿੰਨਾਂ ਭਵਨਾਂ 'ਚ ਮੰਨੇ ਜਾਣ ਵਾਲੇ ਵਾਹਿਗੁਰੂ, ਤੇਰੇ ਚਰਨਾਂ 'ਚ ਮੇਰੀ ਨਮਸਤੰਗ ਨਿਧਾਨੇ, ਖਜ਼ਾਨਾ ਹੈ ਤੂੰ ਆ ਪਿਓ ਦਾਦੇ ਕਾ, ਸੱਚਮੁੱਚ ਹੀ ਇਹਦੇ ਵਿੱਚ ਸਭ ਕੁਛ ਹੀ ਆ। ਇਹਦੇ 'ਚ ਪੁੱਤ ਨੇ, ਧੀਆਂ ਨੇ, ਦੇਹ ਰੋਗਤਾ ਏ, ਸਾਰੀ ਦੁਨੀਆ ਕਾਇਨਾਤ ਦੀਆਂ ਖੁਸ਼ੀਆਂ ਨੇ ਇਹਦੇ ਵਿੱਚ ਹੀ ਆ। ਅਤੇ ਤਾਂ ਹੀ ਕਹਿੰਦੇ ਨਾ ਵੀ ਜਦੋਂ ਚੁੱਕ ਕੇ ਨਿਗਾਹ ਵੇਂਦਾ ਲੱਖ ਖੁਸ਼ੀਆਂ, ਕਿੱਥੋਂ ਲਿਆਉਂਦਾ ਕਿਸੇ ਦੀ ਜੇਬ 'ਚੋਂ ਕੱਢ ਕੇ? ਬੋਲੋ ਨਾ, ਸਮਾਪਤੀ ਕਰਨ ਲੱਗਾ, ਬੋਲੋ, ਕਿਤਿਓਂ ਲਿਆਉਂਦਾ ਹੈ? ਇਹਦੇ ਵਿੱਚ ਹੀ ਆ ਸਭ ਕੁਝ। ਹੇ ਵਾਹਿਗੁਰੂ, ਤੂੰ ਸੰਪੂਰਨ ਖਜ਼ਾਨਾ ਹੈ, ਤੇਰੇ ਚਰਨਾਂ 'ਚ ਮੇਰੀ। ਕੱਲ੍ਹ ਵਾਲਾ ਦੀਵਾਨ ਕਿੱਥੇ? ਮੰਗਲ ਬਾਜ਼ਾਰ, ਮੰਗਲ ਬਾਜ਼ਾਰ ਫਿਰ 8 ਤੋਂ 9 ਵਜੇ ਤੱਕ ਆਓਗੇ ਨਾ? ਬੜਿਆ ਘੱਟ ਵੀ ਇੰਨੀ ਗਰਮੀ 'ਚ ਬਾਲਿਆ ਹੀ ਇੰਨਾ, ਅਸੀਂ ਨਹੀਂ ਆਉਂਦੇ, ਆਓਗੇ ਸਾਰੀ? ਆਓ, ਉੱਥੇ ਗੁਰੂ ਦਾ ਸ਼ਬਦ ਸੁਣੋ। ਮੰਨ ਲਓ ਜੇ ਸੱਸੀ ਸੜ ਕੇ ਮਰ ਗਈ ਸੀ ਪੁੰਨੂ ਦੀ ਯਾਦ ਵਿੱਚ ਇੰਨੀ ਗਰਮੀ 'ਚ, ਭਾਈ ਗੁਰਦਾਸ ਨੇ ਲਿਖਿਆ ਉਹਦੇ ਬਾਰੇ, ਮੈਂ ਪਾਪ ਨਹੀਂ ਕੋਈ ਕਰਤਾ ਸੱਸੀ ਅਤੇ ਪੁੰਨੂ ਬਾਰੇ ਕਹਿ ਕੇ, ਭਾਈ ਗੁਰਦਾਸ ਨੇ ਸ਼ਬਦ ਲਿਖੇ ਨੇ ਵੀ ਸੱਸੀ ਪੁੰਨੂ ਦੇ ਪਿੱਛੇ ਸੜ ਕੇ ਮਰ ਗਈ, ਇਹੋ ਜਿਹੇ ਰਾਹ 'ਤੇ ਤੁਰੀ, ਰੇਤ ਇੰਨੀ ਤੱਤੀ ਸੀ, ਪੈਰ ਸੜ ਗਏ, ਜ਼ਿੰਦਗੀ ਜਾਂਦੀ ਰਹੀ। ਸਿੱਖੋ, ਤੂੰ ਤਾਂ ਗੁਰੂ ਦੇ ਪਿੱਛੇ ਤੁਰਨਾ ਹੈ, ਤੱਤੀਆਂ ਗਲੀਆਂ ਥੋੜ੍ਹੀਆਂ ਤੱਤੀਆਂ ਨੇ। ਆਖੋ ਵਾਹਿਗੁਰੂ, ਤੂੰ ਤਾਂ ਜਾਣਾ ਹੈ ਆਪਣੇ ਗੁਰੂ ਨੂੰ ਮਿਲਣਾ। ਮੇਰਾ ਮਨ ਲੋਚੈ ਬਿਲਪ ਕਰੇ, ਬਿਨ ਇਹ ਤੂੰ ਭਾਵਨਾ ਕਿਉਂ ਨਹੀਂ ਬਣਾਉਂਦਾ ਵੀ ਉੱਥੇ ਆਉਣ ਦੀ ਮੇਰੀ ਤੀਖਾ ਨਹੀਂ ਪੂਰੀ ਹੁੰਦੀ? ਰੋਜ਼ ਆਇਓ, ਹੋਰਨਾਂ ਨੂੰ ਪ੍ਰੇਰ ਕੇ ਲਿਆਇਓ। ਮੰਗਲ ਬਾਜ਼ਾਰ ਗੁਰਦੁਆਰੇ ਦਾਸ ਨੇ ਬਹੁਤ ਵਾਰ ਕਥਾ ਕੀਤੀ ਹੈ, ਬੜਾ ਮੇਲਾ ਸਿੰਘ ਇੱਕ ਸਰਦਾਰ ਜੀ ਹੁੰਦੇ ਸੀ ਇੱਥੇ ਮੈਂਬਰ, ਉਹਨਾਂ ਵੇਲਿਆਂ ਦੇ ਵਿੱਚੋਂ ਮੇਰੀ ਦਿੱਲੀ ਕਮੇਟੀ 'ਚੋਂ ਡਿਊਟੀ ਲੱਗਦੀ, ਇੱਥੇ ਬੜਾ ਅੰਮ੍ਰਿਤ ਸੰਚਾਰ ਹੋਇਆ। ਉਸ ਅਸਥਾਨ 'ਤੇ ਵੀ ਕੱਲ੍ਹ ਅੰਮ੍ਰਿਤ ਦਾ ਬਾਟਾ, ਇੱਥੇ 27 ਨੂੰ ਤਿਆਰ ਹੋਣਾ। ਜਿਹੜੀ ਮੇਰੀ ਭੈਣ ਨੇ ਨਾਂ ਲਿਖਾਇਆ, ਵੀਰ ਨੇ ਨਾਂ ਲਿਖਾਇਆ, ਉਹ ਵੀ ਮੁਬਾਰਕ। ਜਿਹਨੇ ਨਹੀਂ ਲਿਖਾਇਆ ਕਿਤੇ ਉਨੇ ਦਿਨਾਂ ਨੂੰ ਮਨ ਆਣ ਕੇ ਉਛਾਲੇ ਮਾਰ ਦੇਵੇ ਅਤੇ ਭੱਜ ਆਇਓ। ਕਕਾਰ ਵਾਧੂ ਨੇ, 5 ਪਿਆਰੇ ਸਾਹਿਬਾਨ ਹਾਜ਼ਰ ਹੋਣਗੇ, ਅੰਮ੍ਰਿਤ ਦੀ ਦਾਤ ਲਓ, ਗੁਰੂ ਵਾਲੇ ਬਣੋ। ਮੇਰਾ ਸਾਹਿਬ ਸਾਰਿਆਂ ਦਾ ਭਲਾ ਕਰੇ। ਵਾਹਿਗੁਰੂ ਜੀ ਕਾ ਖਾਲਸਾ। ਬੋਲੇ ਸੋਨਿਹਾਲ, ਲਾਲ ਰੰਗ ਤਿਸਕੋ ਲਗਾ, ਜਿਸਕੇ ਵਡਭਾਗਾ ਮੈਲਾ ਕਦੇ।